ਚੈਨਲ ਪੰਜਾਬੀ ਵੇਖਦੇ ਵੀਰਸ ਦਾ ਸਵਾਗਤ ਹੈ ਅੱਜ ਦੇ ਫਰੰਟਲਾਈਨ ਪ੍ਰੋਗਰਾਮ ਵਿੱਚ। ਮੈਂ ਤੁਹਾਡੀ ਆਪਣੀ ਸੁੱਖੀ। ਕੱਲ ਅਸੀਂ ਥੋੜੀ ਜਿਹੀ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ ਇਨਵੈਸਟਮੈਂਟਸ ਬਾਰੇ ਤੇ ਨਾਲ ਹੀ ਜ਼ਿਕਰ ਹੋਇਆ ਸੀਗਾ ਰੀਅਲ ਏਸਟੇਟ ਮਾਰਕੀਟ ਦਾ, ਖਾਸ ਕਰਕੇ ਜਿਹੜੀ ਸਰੀ BC ਦੇ ਵਿੱਚ ਆ। ਆਪਾਂ ਜਾਣਦੇ ਆ ਰੀਅਲ ਏਸਟੇਟ ਮਾਰਕੀਟ ਇਜ਼ ਬੂਮਿੰਗ ਆਲ ਅਕ੍ਰੋਸ ਕੈਨੇਡਾ। ਅੱਜ ਕੱਲ੍ਹ ਜਿੱਥੇ ਫੱਟਾ ਲੱਗਦਾ ਰੀਅਲ ਏਸਟੇਟ ਵਾਲਿਆਂ ਦਾ, ਉੱਥੇ ਨਾਲ ਹੀ ਸੋਲਡ ਸਾਈਨ ਲੱਗ ਜਾਂਦੀ ਆ। ਘਰ ਲੱਭਣੇ ਬਹੁਤ ਮੁਸ਼ਕਿਲ ਹੋ ਗਿਆ ਤੇ ਜਿਹਨਾਂ ਨੂੰ ਘਰ ਲੱਭਦੇ ਵੀ ਆ, ਦੂਏ ਤੀਏ ਦਿਨ ਉਹਨਾਂ ਦੇ ਡੋਰ ਦੇ ਉੱਤੇ ਫਿਰ ਰੀਅਲ ਏਸਟੇਟ ਵਾਲੇ ਆ ਜਾਂਦੇ ਤੇ ਕਹਿ ਦਿੰਦੇ ਆ ਅਸੀਂ ਤੁਹਾਡਾ 2 ਲੱਖ ਘਰ ਹੋਰ ਮਹਿੰਗਾ ਵੇਚ ਦਿੰਦੇ ਆ, ਸਾਨੂੰ ਇਹ ਤੁਸੀਂ ਵੇਚ ਦਿਓ ਮੁੜ ਕੇ ਦੁਬਾਰਾ। ਸੋ ਇਹੋ ਜਿਹੇ ਜਿਹੜੇ ਸਿਨੈਰੀਓਜ਼ ਆ ਖਾਸ ਕਰਕੇ ਸਰੀ ਦੇ ਵਿੱਚ ਹੋ ਰਹੇ ਆ। ਸੋ ਘਰ ਤੁਸੀਂ ਕਿਵੇਂ ਖਰੀਦਣਾ, ਕਿਹੜੀ ਰਾਈਟ ਟਾਈਮ ਇਨਵੈਸਟਮੈਂਟ ਲਈ, ਤੁਸੀਂ ਇਹਦੀ ਫਾਈਨੈਂਸਿੰਗ ਕਿਵੇਂ ਲੈਣੀ ਆ। ਅਤੇ ਪੈਂਡੈਮਿਕ ਦਾ ਕਰਕੇ ਜਿਹੜੀ ਇਹ ਰੀਅਲ ਏਸਟੇਟ ਦੀਆਂ ਪ੍ਰਾਈਸਿਸ ਆ ਉੱਤੇ ਨੂੰ ਚੱਲ ਗਈਆਂ, ਪੇਮੈਂਟਸ ਦੇਣੀਆਂ ਸੌਖੀਆਂ ਜਾਂ ਨਹੀਂ ਸੌਖੀਆਂ, ਇਹਦੇ ਜਾਣਕਾਰੀ ਲੈ ਕੇ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਆ ਮੋਰਗੇਜ ਬ੍ਰੋਕਰ ਮਨਮੀਤ ਨੀਨਾ ਕੌਰ। ਸੋ ਆਮ ਐਕਸਾਈਟਡ ਟੂ ਹੈਵ ਹਰ ਹੇਅਰ। ਸੋ ਤੁਹਾਡੀ ਜਿਹੜੀ ਸਾਰੀ ਕੁਐਸਚਨਸ ਆ ਰੀਅਲ ਏਸਟੇਟ ਮਾਰਕੀਟ ਬਾਰੇ ਅਤੇ ਜਿਹੜੇ ਮੋਰਗੇਜਸ ਬਾਰੇ ਆ, ਫਾਈਨੈਂਸਿੰਗ ਬਾਰੇ, ਉਹ ਸਾਨੂੰ ਇੱਥੇ ਅੱਜ ਦੱਸਣਗੇ। ਸੋ ਆਓ ਰਲ ਕੇ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰੀਏ। ਨੀਨਾ, ਵੈਲਕਮ ਟੂ ਦ ਸ਼ੋ। Thank you so much. Thank you so much for having me over today. ਸੋ ਨੀਨਾ, ਆਪਾਂ ਫਾਈਨੈਂਸਿੰਗ ਦੀ, ਮੋਰਗੇਜਸ ਬਾਅਦ 'ਚ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਹਾਊਸਿੰਗ ਜਿਹੜੀ ਪ੍ਰਾਈਸਿਸ ਆ ਇਨਕਰੀਜ਼ ਕਾਤੇ ਹੋ ਰਹੀਆਂ, ਉਹ ਵੀ ਪੈਂਡੈਮਿਕ ਦੇ ਵਿੱਚ? Very good question, very good question. ਕਿਉਂਕਿ ਅਸੀਂ ਸਾਰੇ ਐਕਸਪੈਕਟ ਕਰਦੇ ਸੀਗੇ ਐਟਲੀਸਟ ਲਾਸਟ ਈਅਰ, ਆਈ ਵੁੱਡ ਸੇ April ਵਿੱਚ ਸਾਰਿਆਂ ਨੂੰ ਇਹ ਲੱਗਦਾ ਸੀ ਕਿ ਰੋਲਰ ਕੋਸਟਰ ਥੱਲੇ ਜਾਣਾ ਹੁਣ। ਐਂਡ ਕਈ ਸਾਰੇ ਮੇਰੇ ਇਹੋ ਜਿਹੇ ਕਲਾਇੰਟ ਸੀ ਜਿਹੜੇ ਰੈਡੀ ਟੂ ਗੈਟ ਪ੍ਰੀ ਅਪਰੂਵਡ ਸੀ। ਦੇਰ ਲਾਈਕ ਹੋਲਡ ਤੇ ਪਾ ਦਿਓ, ਅਸੀਂ ਹਜੇ ਘਰ ਨਹੀਂ ਲੈਣਾ ਹੈਗਾ, ਅਸੀਂ 6 ਮਹੀਨੇ ਵੇਟ ਕਰਨਾ ਹੈ। ਰੀਜ਼ਨ ਬੀਇੰਗ ਡਿਫਰਲਸ। ਜੀ। ਤੇ ਕਿਉਂਕਿ ਡਿਫਰਲਸ ਹੋਣ ਲੱਗ ਪਏ, ਲੋਕਾਂ ਨੂੰ ਲੱਗਦਾ ਸੀ ਮਾਰਕੀਟ ਕ੍ਰੈਸ਼ ਹੋ ਜਾਊਗੀ, ਆ ਜਿਹੜੇ $1 ਮਿਲੀਅਨ ਦੇ ਘਰ ਨੇ 5-5 ਲੱਖ 'ਚ ਮਿਲਣ ਲੱਗ ਪੈਣਗੇ। ਕਿਉਂਕਿ ਅਸੀਂ ਐਕਸਪੈਕਟ ਕਰ ਰਹੇ ਸੀ ਜੋ US 'ਚ ਹੋਇਆ ਹੁਣ ਤੋਂ ਕੁਝ ਸਾਲ ਪਹਿਲੇ, ਉਹ ਸ਼ਾਇਦ ਕੈਨੇਡੀਅਨ ਮਾਰਕੀਟ 'ਚ ਵੀ ਹੋਏਗਾ, ਪਰ ਇੱਦਾਂ ਨਹੀਂ ਹੋਇਆ। ਐਂਡ ਵੀ ਵਰ ਆਲ ਕਾਟ ਬਾਈ ਸਰਪ੍ਰਾਈਜ਼। ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਸਰਪ੍ਰਾਈਜ਼ ਦਿੱਤਾ ਮਾਰਕੀਟ ਨੇ। ਨਾਓ ਇਹਦੇ ਪਿੱਛੇ ਕਈ ਸਾਰੇ ਰੀਜ਼ਨਸ ਨੇ। ਬਿਗੇਸਟ ਰੀਜ਼ਨ ਇਜ਼ ਇਕੋਨਮੀ। ਸੋ ਸਾਡੇ ਜਿਹੜੇ ਮੋਰਗੇਜ ਦੇ ਰੇਟਸ ਨੇ ਉਹ ਸਾਡੀ ਇਕੋਨਮੀ ਨਾਲ ਡਾਊਟ ਹੁੰਦੇ ਨੇ, ਹੈ ਨਾ। ਜਦੋਂ ਸਾਡੀ ਬੌਂਡ ਯੀਲਡਸ ਹੈ ਉਹਦੇ 'ਤੇ ਸਾਡੇ ਮੋਰਗੇਜ ਦੇ ਰੇਟਸ ਡਿਪੈਂਡ ਕਰਦੇ ਨੇ। ਜਦੋਂ ਸਾਡੇ ਬੌਂਡ ਯੀਲਡਸ ਥੱਲੇ ਜਾਂਦੀਆਂ ਨੇ, ਲਾਈਕ ਬੌਂਡ ਦੇ ਉੱਤੇ ਜਿਹੜਾ ਇੰਟਰਸਟ ਰੇਟ ਆਉਂਦਾ ਉਹ ਥੱਲੇ ਜਾਂਦਾ, ਤਾਂ ਸਾਡੇ ਮੋਰਗੇਜ ਰੇਟਸ ਵੀ ਥੱਲੇ ਚਲੇ ਜਾਂਦੇ ਨੇ। ਸੋ ਜਦੋਂ ਹੁਣ ਪੈਂਡੈਮਿਕ ਕਰਕੇ ਇੰਡਸਟਰੀ, ਸਾਡੀ ਇਕੋਨਮੀ ਟੋਟਲ ਥੱਲੇ ਗਈ, ਬੌਂਡ ਯੀਲਡਸ ਘੱਟ ਗਈਆਂ। ਬੌਂਡ ਯੀਲਡਸ ਘਟਣ ਦਾ ਜਿਹੜਾ ਉਹ ਕਹਿ ਲਓ ਕਿ ਇੱਕ ਹੋਰ ਨੁਕਸਾਨ ਹੋਇਆ ਹੈ, ਪਰ ਬਾਅਦ 'ਚ ਲੋਕਾਂ ਲਈ ਫਾਇਦਾ ਹੋ ਗਿਆ, ਉਹ ਸੀ ਕਿ ਮੋਰਗੇਜ ਦੇ ਰੇਟਸ ਘੱਟ ਗਏ। ਪੈਂਡੈਮਿਕ ਤੋਂ ਪਹਿਲੇ ਮੋਰਗੇਜ ਰੇਟਸ ਅਰਾਊਂਡ 3 point something ਦੇ ਆਲੇ ਦੁਆਲੇ ਹੁੰਦੇ ਸੀਗੇ। ਐਂਡ ਲਾਸਟ ਈਅਰ ਦੇ ਵੈਂਟ ਐਜ਼ ਲੋ ਐਜ਼ 0.99%. The lowest it's ever gone. ਕਿੰਨੇ ਸਾਲਾਂ ਬਾਅਦ ਇੰਨਾ ਲੋ ਹੋਇਆ ਹੈ? I think last time this was in 2014, 2015. So that's when it was. ਹਾਂਜੀ, ਔਰ ਉਦੋਂ ਵੀ ਇਦਾਂ ਹੀ ਪ੍ਰਾਈਸਿਸ ਇਨਕਰੀਜ਼ ਹੋਈਆਂ ਸੀ 2016 ਦੇ ਵਿੱਚ, ਕਿਉਂਕਿ ਰੇਟਸ ਬਹੁਤ ਜ਼ਿਆਦਾ ਘੱਟ ਸੀਗੇ। ਰਾਈਟ। ਸੋ ਕਾਫੀ ਇਹ ਕੰਟਰੀਬਿਊਟਿੰਗ ਫੈਕਟਰਸ ਹੈਗੇ ਆ, ਪਰ ਜਿੱਦਾਂ ਤੁਸੀਂ ਕਿਹਾ ਸੀਗਾ ਵੀ ਸਹੀ ਗੱਲ ਆ, ਉਦੋਂ ਆਪਾਂ ਐਕਸਪੈਕਟ ਕਰਦੇ ਸੀ ਵੀ ਪ੍ਰਾਈਸਾਂ ਸ਼ਾਇਦ ਅੱਧੋ ਅੱਧੀ ਦਾ ਫਰਕ ਪੈ ਜਾਵੇ। ਐਗਜ਼ੈਕਟਲੀ, ਪਰ ਉਹਦਾ ਨਹੀਂ ਹੋਇਆ, ਕਿਉਂਕਿ ਤੁਹਾਡੇ ਮੇਰੇ ਵਰਗਾ ਜਦੋਂ ਵੀ ਘਰ ਲੈਣ ਜਾਂਦਾ ਸੀ ਸੋਚਦੇ ਹਾਂ ਸਾਡੀ ਅਫੋਰਡੇਬਿਲਿਟੀ ਕਿੱਥੇ ਆ। ਜੀ, ਸਾਡੀ ਇਨਕਮ ਇੰਨੀ ਆ, ਅਸੀਂ 3000 ਨੀਨਾ ਜੀ ਪੇਮੈਂਟ ਅਫੋਰਡ ਕਰ ਸਕਦੇ ਹਾਂ, ਸਾਨੂੰ ਦੱਸੋ ਅਸੀਂ ਕਿੰਨੇ ਦੀ ਮੋਰਗੇਜ ਲੈ ਸਕਦੇ ਹਾਂ। ਜਿੱਥੇ ਹਾਇਰ ਇੰਟਰਸਟ ਰੇਟ ਨਾਲ 3000 ਵਿੱਚ 6 ਲੱਖ ਦਾ ਘਰ ਆਉਂਦਾ ਸੀ, ਇੰਟਰਸਟ ਰੇਟ ਲੋ ਹੋਣ ਕਰਕੇ ਉਸੇ 3000 'ਚ ਹੁਣ ਤੁਸੀਂ ਜ਼ਿਆਦਾ ਮੋਰਗੇਜ ਲੈ ਸਕਦੇ ਹੋ। ਜੇ ਤੁਸੀਂ ਮੋਰਗੇਜ ਜ਼ਿਆਦਾ ਲੈ ਸਕਦੇ ਹੋ, ਤੁਹਾਡੀ ਬਾਇੰਗ ਪਾਵਰ ਵੱਧ ਗਈ। ਉਸ ਬਾਇੰਗ ਪਾਵਰ ਕਰਕੇ ਪੀਪਲ ਵਰ ਏਬਲ ਟੂ ਬਿਡ, ਜ਼ਿਆਦਾ ਬਿਡ ਕਰ ਸਕਦੇ ਸੀ ਲੋਕੀ ਘਰਾਂ ਦੀ ਪ੍ਰਾਈਸਿਸ ਉੱਤੇ। ਐਂਡ ਬਿਕਾਜ਼ ਉਹ ਅਫੋਰਡ ਜ਼ਿਆਦਾ ਕਰ ਸਕਦੇ ਸੀ। ਹੁਣ ਜੇ ਮੈਂ 8 ਲੱਖ ਦਾ ਘਰ ਅਫੋਰਡ ਕਰ ਸਕਦੀ ਹਾਂ, ਮੈਂ ਕੋਂਡੋ 'ਚ ਨਹੀਂ ਜਾਊਂਗੀ, ਮੈਨੂੰ ਹੋਊਗਾ ਮੈਂ ਇੱਕ ਡਿਟੈਚ ਪ੍ਰੋਪਰਟੀ ਦਾ ਨਾ ਸਾਰਿਆਂ ਨੂੰ ਬਹੁਤ ਇੱਕ ਤਰੀਕੇ ਨਾਲ ਲਾਲਚ ਹੁੰਦਾ, ਕਿਉਂਕਿ ਡਿਟੈਚ ਪ੍ਰੋਪਰਟੀ ਗਰੋ ਜ਼ਿਆਦਾ ਕਰਦੀ ਹੈ, ਰਾਈਟ। ਸੋ ਸਾਰਿਆਂ ਨੂੰ ਇਹ ਹੁੰਦਾ ਕਿ ਅਸੀਂ ਡਿਟੈਚ ਪ੍ਰੋਪਰਟੀ ਲਈਏ, ਅਸੀਂ ਕੋਂਡੋ ਔਰ ਟਾਊਨ ਹਾਊਸ ਨਾ ਲਈਏ। ਉਹਦੇ ਕਰਕੇ ਡਿਟੈਚਡ ਜਦੋਂ ਵਧਣੀ ਸ਼ੁਰੂ ਹੋਈ, ਲੋਅਰ ਇੰਟਰਸਟ ਰੇਟ ਕਰਕੇ ਕੋਂਡੋ ਔਰ ਟਾਊਨ ਹਾਊਸਿਸ ਨੇ ਉਹਨੂੰ ਫੋਲੋ ਕਰ ਲਿਆ। ਇਸ ਕਰਕੇ ਉਹ ਸਾਰਾ ਆਲ ਅਕ੍ਰੋਸ ਦ ਬੋਰਡ ਪ੍ਰਾਈਸਿਸ ਉੱਪਰ ਚਲੀਆਂ ਗਈਆਂ। ਰਾਈਟ, ਰਾਈਟ। ਹਾਂਜੀ। ਸੋ ਨਾਓ ਹੁਣ ਤੁਸੀਂ ਕੀ ਕਹੋਗੇ, ਇਜ਼ ਇਟ ਅ ਬਾਇਰਸ ਮਾਰਕੀਟ ਔਰ ਅ ਸੈਲਰਸ ਮਾਰਕੀਟ? Oh, 100% sellers market. Sellers market, right? 100%. ਸੋ ਜਿਹਨਾਂ ਨੇ ਪਹਿਲਾਂ ਘਰ ਲਏ ਹੋਏ ਸੀਗੇ ਉਹਨਾਂ ਨੂੰ ਹੁਣ ਇਸ ਵੇਲੇ ਫਾਇਦਾ ਆ? ਹਾਂਜੀ, ਜਿਨ੍ਹਾਂ ਨੇ ਪਹਿਲੇ ਲਏ ਹੋਏ ਸੀ ਉਹਨਾਂ ਦੇ ਇਨਕਰੀਜ਼ ਨੇ, ਪਰ they don't want to sell. ਜਿਨ੍ਹਾਂ ਨੇ ਪਹਿਲੇ ਲਏ ਹੋਏ, ਕਿਉਂਕਿ ਉਹ ਜਾਣਗੇ ਕਿੱਥੇ। ਐਗਜ਼ੈਕਟਲੀ, ਰਾਈਟ, ਯੈਸ। ਯਾ ਇਹ ਮਾਰਕੀਟ ਉਹਨਾਂ ਦੀ ਐਕਚੁਅਲੀ ਰੀਅਲੀ ਇਹ ਮਾਰਕੀਟ ਉਹਨਾਂ ਦੀ ਹੈ ਜਿਨ੍ਹਾਂ ਨੇ ਟਾਊਨ ਹਾਊਸ ਲਏ ਹੋਏ ਸੀਗੇ ਪੁਰਾਣੇ 2 ਲੱਖ ਦੇ, 3 ਲੱਖ ਦੇ। ਅੱਜ ਉਹਨਾਂ ਦੇ ਟਾਊਨ ਹਾਊਸ ਦੀ ਵੈਲਿਊ 7 ਲੱਖ ਹੋ ਗਈ ਹੈ। ਸੋ ਉਹੀ 4 ਲੱਖ ਉਹਨਾਂ ਨੇ ਟਾਊਨ ਹਾਊਸ 'ਚ ਕੱਢ ਕੇ ਡਿਟੈਚ ਪ੍ਰੋਪਰਟੀ ਵੱਲ ਪਾ ਦੇਣਾ ਹੈ। ਸੋ ਦੇਅਰ ਵਿਨ ਸਿਚੁਏਸ਼ਨ ਜਿਹੜੀ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਟਾਊਨ ਹਾਊਸ ਜਾਂ ਕੋਂਡੋ ਅੱਜ ਤੋਂ ਕੁਝ ਸਾਲ ਪਹਿਲੇ ਲਏ ਹੋਏ ਨੇ। ਸੋ ਥੋੜ੍ਹਾ ਜਿਹਾ ਹੁਣ ਆਪਾਂ ਜੇ ਗੱਲ ਕਰੀਏ ਪੰਜਾਬੀ ਭਾਈਚਾਰੇ ਦਾ, ਹੈ ਨਾ, ਕਾਫੀ ਆਪਾਂ ਕਹਿ ਸਕਦੇ ਅਸੀਂ ਇਸ ਮਾਰਕੀਟ ਦੇ ਵਿੱਚ ਡੋਮੀਨੇਟ ਹੈਗੇ ਆ। ਹਾਂਜੀ। ਕੀ ਇਹ ਸੱਚ ਹੈ?
Yes, it is true. Actually, there was statistics done, and ਤੁਸੀਂ ਇਹ statistics Stat Canada ਤੇ ਦੇਖ ਸਕਦੇ ਹੋ ਜਿਹੜੀ ਸਾਡੀ entire Canadian housing market ਹੈ immigrants, and I'll just talk about BC in general, ਪਰ ਮੈਂ ਸਾਰੇ Canada ਦਾ ਵੀ ਚੈੱਕ ਕੀਤਾ ਹੈ, we contribute almost 30%. Wow, so immigrants, ਸਿਰਫ immigrants, yeah, in some way, shape or form. And ਹੈਰਾਨੀ ਦੀ ਗੱਲ ਇਹ ਹੈਗੀ ਕਿ I would say it was around 31 to 32%. ਹੈਰਾਨੀ ਦੀ ਗੱਲ ਇਹ ਹੈਗੀ ਕਿ ਇਹ 31 or 32% ਦੀ average income ਜਿਹੜੀ ਹੈ ਉਹ around 80 grand ਹੈ, and ਜਿੱਥੇ ਕਿ ਜਿਹੜੇ ਬਾਕੀ ਲੋਕ ਨੇ ਜਿਹੜੇ 68% ਜਾਂ 69% ਨੇ ਉਹਨਾਂ ਦੀ ਇਨਕਮ ਅਰਾਊਂਡ 100K ਹੈ average. Right. So ਉਹਨਾਂ ਦੀ ਇਨਕਮ ਵੀ ਥੋੜੀ ਜਿਹੀ ਘੱਟ ਆ. Yes. ਤੇ ਇੱਥੇ ਰਹਿਣ obviously a little bit more, they but they're work still hard. Working hard. And another interesting thing that I noticed was ਉਹਨਾਂ ਦੀ ਇਨਕਮ ਐਵਰੇਜ ਨਾਲੋਂ ਘੱਟ ਹੈ, ਪਰ ਉਹ ਜਿਹੜੇ ਘਰ ਅਫੋਰਡ ਕਰ ਰਹੇ ਨੇ ਉਹ ਉਹਨਾਂ ਦੀ ਐਵਰੇਜ ਪ੍ਰਾਈਸ ਜਿਹੜੀ ਹੈ ਉਹ 900,000 ਦੇ ਆਲੇ ਦੁਆਲੇ ਹੈ, ਜਦ ਕਿ ਉਹੀ ਜਿਹੜੀ 68% ਬਾਕੀ ਰਹਿ ਜਾਂਦੇ ਨੇ ਉਹਨਾਂ ਦੀ ਬਾਇੰਗ ਆਲਮੋਸਟ ਅਰਾਊਂਡ 590 ਐਵਰੇਜ ਹੈ, ਐਂਡ ਉਹਨਾਂ ਦੀ ਇਨਕਮ ਜਿਹੜੀ ਹੈ ਉਹ 100K ਤੇ ਅਪਰੋਕਸੀਮੇਟਲੀ ਹੈ. ਐਂਡ ਮੇਰਾ ਪਰਸਨਲ ਓਪੀਨੀਅਨ ਇਹ ਹੈਗਾ ਕਿ ਐਜ਼ ਐਨ ਇਮੀਗ੍ਰੈਂਟਸ ਵੀ ਆਰ ਰਿਸਕ ਟੇਕਰਸ, ਵੀ ਵਾਂਟ ਟੂ ਬਿਲਡ ਐਸੈਟਸ, ਅਸੀਂ ਇੱਥੇ ਬਿਲਡ ਹੋਣਾ ਹੈ, ਅਸੀਂ ਇੱਥੇ economy ਨੂੰ contribute ਕਰਨਾ ਹੈ. So that was a very interesting stat that I came across. So ਗੱਲ ਤੁਹਾਡੀ ਠੀਕ ਹੈ ਕਿ ਅਸੀਂ immigrants ਹੋਣ ਦੇ ਨਾਤੇ ਅਸੀਂ ਸਾਡੇ ਜਿਹੜੇ roots ਹੈ ਇੱਥੇ establish ਕਰਨਾ ਚਾਹੁੰਦੇ ਹਾਂ, ਤੇ ਇਹ ਵੀ ਸੱਚ ਹੈ ਕਿ we're taking over the entire inventory, like you know, are we not leaving things for other people to buy, like ਕੀ ਆਪਣਾ ਇਸ ਵੇਲੇ ਹੱਥ ਹੈ, ਖਾਸ ਕਰਕੇ ਜੇ ਆਪਾਂ ਸਰੀ ਦੀ ਗੱਲ ਕਰੀਏ. ਕਰੈਕਟ, ਆਈ ਨੋ ਕਿ ਮੈਂ ਜਦੋਂ ਸੋਸ਼ਲ ਮੀਡੀਆ ਦੇਖਦੀ ਹਾਂ, ਫੇਸਬੁੱਕ ਤੇ ਜਦੋਂ ਵੀ ਕੋਈ ਘਰ ਲਿਸਟ ਤੇ ਆਉਂਦਾ ਉੱਥੇ ਬਹੁਤ ਸਾਰੇ ਕਮੈਂਟਸ 'ਚ ਲਿਖਿਆ ਹੁੰਦਾ ਇਮੀਗ੍ਰੈਂਟਸ ਨੇ ਸਾਡੇ ਸਾਰੀ ਇਨਵੈਂਟੋਰੀ ਖਾ ਲਈ, ਇਮੀਗ੍ਰੈਂਟਸ ਕਰਕੇ ਸਾਡਾ ਹੋ ਗਿਆ, ਪਰ ਸਟੈਟਸ ਆਰ ਦੇਅਰ, ਨੰਬਰਸ ਆਰ ਨੰਬਰਸ, ਯੂ ਨੋ, ਸਾਨੂੰ ਦੇਖਣ ਨੂੰ ਸਾਰਿਆਂ ਨੂੰ ਇਹ ਲੱਗਦਾ ਕਿ ਓ ਮਾਈ ਗॉड ਇਮੀਗ੍ਰੈਂਟਸ ਨੇ ਡੋਮੀਨੇਟ ਕਰ ਲਿਆ, ਪਰ 30% ਸ਼ੇਅਰ ਇਜ਼ ਯੈਸ ਇਟਸ ਹਿਊਜ, but 68%, let's focus on the 68% too, right? Yeah, yes, we're contributing, but it's not like ਅਸੀਂ ਸਾਰੀ ਇਨਵੈਂਟੋਰੀ as immigrants ਜਿਹੜੇ ਆ ਉਹ ਕੰਜ਼ਿਊਮ ਕਰੀ ਜਾ ਰਹੇ ਆ. ਸਾਡਾ ਕਾਫੀ ਕੰਟਰੀਬਿਊਸ਼ਨ ਹੈਗਾ ਹੈ, ਬਟ ਇਟਸ ਨਾਟ ਲਾਈਕ we're 70% and rest of the Canada is 30%. ਅੱਧ ਨਾਲੋਂ ਜ਼ਿਆਦਾ ਹਿੱਸਾ ਤਾਂ ਸਾਡਾ ਹੈਗਾ ਹੀ ਆ. ਹਾਂਜੀ. ਓਕੇ, ਹੁਣ ਆਪਾਂ ਗੱਲ ਕਰਦੇ ਹਾਂ ਰੀਅਲ ਏਸਟੇਟ ਮਾਰਕੀਟ ਇਜ਼ ਬੂਮਿੰਗ, ਰਾਈਟ? ਘਰ ਬਹੁਤ ਔਖੇ ਲੱਭਦੇ ਆ ਜਿਹੜੇ ਯੂ ਨੋ ਲਿਸਟਿੰਗ ਤੇ ਹੈਗੇ ਆ, ਤੇ ਯੂ ਨੋ ਅਬਵ ਆਸਕਿੰਗ ਪ੍ਰਾਈਸ ਤੇ ਹੋ ਵਿਕਦੇ ਆ, ਇਟਸ ਹਾਰਡ ਟੂ ਗੈਟ houses. ਤੁਸੀਂ ਜੇ ਵੇਚਦੇ ਵੀ ਆ, where are you gonna go? So housing market is in a bit of a dilemma right now, right? ਇਹਦੇ ਬਾਰੇ like ਸਰਕਾਰਾਂ ਕੁਛ ਕਰ ਰਹੀਆਂ? Is the government doing anything with the housing market right now? Very good question, Suki. ਇਹਦੇ ਵਿੱਚ ਇੰਨਾ ਕੁਛ ਹੈ, ਇੱਕ ਕੁਐਸਚਨ ਵਿੱਚ ਨਾ ਕਿ ਮੈਨੂੰ ਲੱਗਦਾ ਹੈ ਕਿ ਮੈਂ 1 ਘੰਟੇ ਇਸ ਤੇ ਲੈਕਚਰ ਦੇ ਸਕਦੀ ਹਾਂ. ਅਸੀਂ ਸੁਣਨ ਨੂੰ ਤਿਆਰ ਆ. ਪਰ ਲੈਟ ਮੀ ਬ੍ਰੇਕ ਦਿਸ ਡਾਊਨ ਅ ਲਿਟਲ ਬਿਟ. ਯੈਸ, ਸਰਕਾਰਾਂ ਕੰਟਰੀਬਿਊਟ ਕਰ ਸਕਦੀਆਂ, ਪਰ ਜੇ ਅਸੀਂ ਰੀਅਲ ਰੀਜ਼ਨਸ ਦੇਖੀਏ, ਜਦੋਂ ਆਪਾਂ ਪਹਿਲੇ ਥੋੜ੍ਹਾ ਜਿਹਾ ਮੈਂ ਬੈਕ ਜਾਊਂਗੀ ਕਿ ਅਸੀਂ ਲੋ ਇੰਟਰਸਟ ਰੇਟ ਇੱਕ ਰੀਜ਼ਨ ਸੀਗਾ ਕਿ ਮਾਰਕੀਟ ਕਿਉਂ ਇੰਨੀ ਕ੍ਰੇਜ਼ੀ ਹੋ ਰਹੀ ਹੈ. ਅਨਦਰ ਰੀਜ਼ਨ ਇਜ਼ ਕੰਸਟਰਕਸ਼ਨ ਕਾਸਟ. ਜਿਹੜੇ ਹੁਣ ਨਵੇਂ ਘਰ ਬਣਦੇ ਨੇ ਉਹਨਾਂ ਦੀ ਕੰਸਟਰਕਸ਼ਨ ਲੰਬਰ, ਮੈਂ ਲੰਬਰ ਹੀ ਕਹਿਣ ਲੱਗੀ ਸੀ ਕਿ ਅੱਜ ਕੱਲ੍ਹ ਇਹੀ ਸੁਣਨ ਨੂੰ ਮਿਲਦਾ ਵੀ ਲੰਬਰ ਹੈਜ਼ ਗੋਨ ਅਪ 3 times its normal rate. Exactly. Just in January, lumber ਦਾ biggest jump ਆਇਆ lumber ਦੇ ਵਿੱਚ. I think it was around 112%. ਸਿਰਫ 1 ਮਹੀਨੇ ਵਿੱਚ soft lumber ਉੱਪਰ ਗਈ ਹੈ. And there was another jump which was over 100%. I think it was sometime in 2020. I was going through the statistics and stuff, but just in January 112% ਉੱਪਰ ਗਈ ਹੈ soft lumber. So ਜਿਹਨਾਂ ਨੇ ਘਰ ਬਣਾਉਣਾ ਉਹਨਾਂ ਲਈ ਕਿੰਨਾ ਔਖਾ ਹੈ. Exactly. ਸਿਰਫ ਉਹਨੂੰ ਜੇ ਅਸੀਂ ਕੰਸੀਡਰ ਨਾ ਕਰੀਏ, ਸਿਰਫ 2020 ਨੂੰ ਦੇਖੀਏ ਤੇ ਇੱਕ ਨਾਰਮਲ ਨਿਊ ਬਿਲਟ ਹਾਊਸ ਜਿਹੜਾ ਹੈ ਉਹ $30,000 ਉਹਦੀ ਕਾਸਟ ਵੱਧ ਗਈ ਹੈ ਇੱਕ ਨਵੇਂ ਬਿਲਟ ਹਾਊਸ ਦੀ, ਐਂਡ ਐਵਰੇਜ 2500 ਸਕੁਆਇਰ ਫੀਟ ਘਰ ਦੀ ਗੱਲ ਕਰ ਰਹੀ ਹਾਂ ਮੈਂ ਇੱਥੇ. ਐਂਡ ਜੇ ਉਹਦੀ ਕਾਸਟ ਪਿਛਲੇ ਸਾਲ 30,000 ਵਧੀ ਸੀ, with the new jump in lumber prices, I'm pretty sure hona hai almost 70,000-80,000 ਵੱਧ ਜਾਣੀ ਹੈ, right? And then lots cut available ਨੇ, ਕਿਉਂਕਿ ਹੁਣ pandemic ਕਰਕੇ process ਲੰਬਾ ਹੋ ਗਿਆ, everybody is working from home. Yes, so ਜਿਹੜੇ real estate agents ਆ, they're scrambling, ਲੋਟਾਂ ਵੀ ਨਹੀਂ ਲੱਭਦੀਆਂ. ਹਾਂ, ਲੋਟਾਂ ਨਹੀਂ ਮਿਲਦੀਆਂ, ਲੋਟਾਂ ਕਿਉਂਕਿ ਸਿਟੀ ਨੂੰ ਆਪਣਾ ਪੇਪਰ ਵਰਕ ਕਰਨ 'ਚ ਜ਼ਿਆਦਾ ਟਾਈਮ ਆ ਰਿਹਾ. ਸੋ ਇਨਵੈਂਟੋਰੀ ਇੱਕ ਤੇ ਨਵੇਂ, ਜੇ ਹੁਣ ਨਵੇਂ ਘਰ ਦੀ ਪ੍ਰਾਈਸ ਉੱਪਰ ਗਈ ਹੈ, right? So ਜਿੱਥੇ ਇੱਕ ਨਵੇਂ ਘਰ ਦੀ ਪ੍ਰਾਈਸ ਅਸੀਂ 1.9 ਮਿਲੀਅਨ ਦੇਖਦੇ ਸੀ, ਇਸ ਵੇਲੇ 2.4 2.5 ਇੱਕ ਨਵੇਂ ਘਰ ਦੀ ਆਮ ਪ੍ਰਾਈਸ ਹੋ ਗਈ ਹੈ. ਜੇ ਹੁਣ ਉਹਦੀ ਪ੍ਰਾਈਸ ਇੰਨੀ ਹੈ ਤੇ ਜਿਹੜਾ ਉਹ ਪੁਰਾਣਾ ਘਰ ਸੀਗਾ ਜਿਹੜਾ 900 ਦੀ ਰੇਂਜ ਸੀ ਉਹ 1.4 ਤੇ ਆ ਗਿਆ, right? So the trend has to go up, and ਉਧਰੋਂ inventory is short,
So yes, coming back to your question again, with new houses going up and everything, the prices are going up, but government ने बहुत कुछ कर लिया already. I remember 2016 2017 ਦੀ ਗੱਲ ਹੈ, ਕਿੰਨੇ protests ਹੁੰਦੇ ਸੀ, ਯਾਦ ਹੈ ਤੁਹਾਨੂੰ ਕਿ ਉਹ ਚਾਈਨੀਜ਼ ਲੋਕਾਂ ਨੇ ਸਾਡੀ ਮਾਰਕੀਟ ਲੈ ਲਈ, ਇਨਵੈਸਟਰਸ ਨੇ ਲੈ ਲਈ, government stepped in. Government said okay, if that's the case ਆਪਾਂ vacancy tax ਲਾ ਦਿੰਨੇ ਆ, ਆਪਾਂ foreign buyer tax ਲਾ ਦਿੰਨੇ, 20% tax on a foreigner who's wanting to buy a property here in Metro Vancouver. It's a big step for government. ਫਿਰ ਉਹਨਾਂ ਨੇ step in ਕੀਤਾ, ਉਹਨਾਂ ਨੇ stress test ਲਾਇਆ, right? ਹੁਣ ਉਹ ਵਿਚਾਰੇ, ਮੈਨੂੰ ਇੱਦਾਂ, ਮੇਰਾ personal opinion ਹੈ ਵੀ ਉਹ ਸਾਰਾ ਕੁਝ ਕਰਕੇ ਦੇਖ ਚੁੱਕੇ ਨੇ, ਉਹਨਾਂ ਨੂੰ ਇਹ ਹੈਗਾ ਕਿ governmentally voting is very important too. Right now ਜਿਹੜੀ biggest market ਹੈ ਇਸ ਵੇਲੇ is millennials and young families, ਜਿਹੜੀਆਂ ਕਿ ਘਰ ਚ move ਹੋ ਰਹੀਆਂ, first time home builders ਹੈਗੇ ਜੀ। ਜੇ ਇਸ ਵੇਲੇ government ਕੁਝ ਵੀ ਕਰਦੀ ਹੈ housing market ਨੂੰ stop ਕਰਨ ਲਈ, ਉਹਦਾ direct impact middle class families ਨੂੰ ਪੈਣਾ ਹੈ, ਜੋ ਕਿ ਉਹਨਾਂ ਦਾ vote bank ਹੈ, right? And also because nobody is making much noise now as it was in 2017. So demand cut ਕਰਨ ਦੀ ਕੋਸ਼ਿਸ਼ ਕਰਕੇ ਉਹਨਾਂ ਨੇ ਦੇਖ ਲਿਆ, and ਇੰਨਾ pressure I personally feel ਕਿ ਇੰਨਾ pressure ਇਸ ਵੇਲੇ ਅਸੀਂ create ਨਹੀਂ ਕਰ ਰਹੇ ਹਾਂ government ਲਈ ਕਿ ਵੀ prices ਥੱਲੇ ਲੈ ਕੇ ਆਓ, ਇਸ ਕਰਕੇ government doesn't need to do anything because ਉਹ ਚੁੱਪ ਕਰਕੇ ਬੈਠੇ ਆ, ਕਿਉਂਕਿ ਅਸੀਂ ਵੀ ਚੁੱਪ ਕਰਕੇ ਹੀ ਬੈਠੇ ਆ। Exactly. ਡਰਨ ਵਾਲੀ ਗੱਲ ਹੈ ਨੀਨਾ ਕਿ ਪ੍ਰਾਈਸਿਸ ਇੰਨੀਆਂ ਵੱਧ ਰਹੀਆਂ, ਜਿੱਦਾਂ ਹੁਣ ਤੁਸੀਂ ਜ਼ਿਕਰ ਕੀਤਾ ਸੀ 1.9 ਮਿਲੀਅਨ ਦੇ ਜਿਹੜੇ ਘਰ ਪਿਛਲੇ ਸਾਲ ਸੀ, ਅੱਜ ਉਹ 2.4 2.5 ਦੇ ਵਿਕਦੇ ਆ, ਤੇ ਜਿਹੜੀ ਸਾਡੀ ਕਾਸਟ ਆਫ ਲਿਵਿੰਗ ਆ ਓਬਵੀਅਸਲੀ ਇਟਸ ਗੋਨ ਅਪ, ਪਰ ਸਾਡੀ ਜਿਹੜੀ ਇਨਕਮ ਆ ਉਹ ਉੱਥੇ ਕਿਹਾ, ਪਰ ਲਾਸਟ ਈਅਰ ਕਈਆਂ ਦੀ ਘੱਟ ਵੀ ਗਈ ਹੈ ਬਿਕਾਜ਼ ਉਹਨਾਂ ਦੇ ਜੌਬਸ ਕੋਵਿਡ ਦਾ ਕਰਕੇ ਜਾਂ ਘੰਟੇ ਘੱਟ ਹੋ ਗਏ ਔਰ ਘਰੇ ਉਹ ਬੈਠੇ ਆ। ਸੋ ਉਹਨਾਂ ਲਈ ਕੀ ਸਿਲਸਿਲਾ ਹੈ, ਲਾਈਕ ਹਾਊ ਡਜ਼ ਦਿਸ ਹੋਲ ਪੈਂਡੈਮਿਕ ਅਫੈਕਟ, ਜਿੱਦਾਂ ਤੁਸੀਂ ਕਹਿੰਦੇ ਯੰਗ ਕਪਲਸ ਆ, ਮਿਲੇਨੀਅਮਸ ਆ, ਸਾਡੇ ਜਿਹੜੇ ਯੂਥ ਆ, ਉਹ ਹਾਊ ਆਰ ਦੇ ਗੋਇੰ ਟੂ ਗੈਟ ਇਨਟੂ ਦ ਮਾਰਕੀਟ, ਜਿਹੜੀ ਨਵੀਂ ਫੈਮਲੀਜ਼ ਇੰਡੀਆ ਤੋਂ ਇੱਥੇ ਇਮੀਗ੍ਰੇਟ ਹੁੰਦੀਆਂ, ਉਹਨਾਂ ਵਾਸਤੇ ਇਹ ਵਾਟ ਡਜ਼ ਇਟ ਮੀਨ? It is tough for them to enter, ਪਰ ਉਹਨਾਂ ਲਈ ਅੱਗੇ ਇੱਦਾਂ ਸੀਗਾ ਕਿ ਇੱਕ ਯੰਗ ਫੈਮਿਲੀ ਸਿੱਧੀ ਡਿਟੈਚਡ ਹਾਊਸ ਲੈ ਲੈਂਦੀ ਸੀ, ਹੁਣ ਉਹ ਸਟੈਪ ਬਣ ਗਿਆ। ਸੋ ਹੁਣ ਸਟੈਪ ਇਹ ਹੈਗਾ ਕਿ ਪਹਿਲੇ ਤੁਹਾਨੂੰ ਕੰਡੋਮੀਨੀਅਮ ਲੈਣਾ ਪੈਣਾ, ਕੰਡੋਮੀਨੀਅਮ ਤੋਂ ਬਾਅਦ ਤੁਹਾਨੂੰ ਟਾਊਨ ਹਾਊਸ ਲੈਣਾ ਪੈਣਾ, ਟਾਊਨ ਹਾਊਸ ਤੋਂ ਬਾਅਦ ਤੁਸੀਂ ਡਿਟੈਚ ਤੇ ਜਾਓਗੇ। ਅੱਗੇ ਇੱਦਾਂ ਸੀ ਕਿ ਪੇਰੈਂਟਸ ਨੇ ਗਿਫਟ ਕਰ ਦਿੱਤਾ ਜਾਂ ਜਿੱਥੋਂ ਵੀ ਤੁਸੀਂ ਡਾਊਨ ਪੇਮੈਂਟ ਲੈ ਕੇ ਸਿੱਧਾ ਸੀ ਤੇ ਡਿਟੈਚ ਪ੍ਰੋਪਰਟੀ ਲੈਣੀ ਹੈ, ਐਂਡ ਯੰਗ ਫੈਮਲੀਜ਼ ਲਈ ਡੈਫੀਨਿਟਲੀ ਚੈਲੰਜਿੰਗ ਹੋਊਗਾ, ਪਰ ਉਹਨਾਂ ਨੂੰ ਹੁਣ ਸਟੈਪਸ ਫੋਲੋ ਇੱਕ ਤਰੀਕੇ ਨਾਲ ਕਰਨੇ ਪੈਣੇ ਆ, ਸਿੱਧਾ ਡਿਟੈਚਡ ਹੋਮ ਤੱਕ ਨਹੀਂ ਜਾ ਸਕਦੇ। ਪਰ ਹਾਂ ਮਾਰਕੀਟ ਇੰਨੀ ਇਸ ਵੇਲੇ ਆਈ ਵੁੱਡ ਸੇ ਹੈਲਥੀ ਐਂਡ ਸਟਰੋਂਗ ਹੈ। ਜਦੋਂ ਕੋਵਿਡ ਕਰਕੇ ਸਾਨੂੰ ਲੱਗਦਾ ਸੀ ਲੋਕਾਂ ਦੀਆਂ ਜੌਬਸ ਚਲੀਆਂ ਗਈਆਂ, ਐਂਡ ਸਾਨੂੰ ਇਹ ਲੱਗਦਾ ਸੀ ਕਿ ਮਾਰਕੀਟ ਦੀਆਂ ਪ੍ਰਾਈਸਿਸ ਥੱਲੇ ਆਉਣਗੀਆਂ ਕਿਉਂਕਿ ਹੁਣ ਲੋਕੀ ਪੇਮੈਂਟਸ ਨਹੀਂ ਦੇ ਪਾਉਣਗੇ। ਯੂ ਵਿਲ ਬੀ ਸਰਪ੍ਰਾਈਜ਼ਡ ਜਿਹੜੀ ਸਟੈਟਿਸਟਿਕਸ ਨਿਕਲ ਕੇ ਆਈ ਹੈ 2012 ਤੋਂ ਲੈ ਕੇ 2020 ਦੇ ਐਂਡ ਤੱਕ delinquency rate almost ਅੱਧਾ ਹੋ ਗਿਆ। ਇਹ ਹੁਣ ਮੇਰਾ ਨੈਕਸਟ ਕੁਐਸਚਨ ਸੀ, ਸੋ ਪਹਿਲਾਂ ਸਾਨੂੰ ਦੱਸੋ ਇਹ delinquency ਹੁੰਦੀ ਕੀ ਹੈ? ਓਕੇ, ਸੋ delinquency ਦਾ ਮਤਲਬ ਹੈ ਕਿ ਜੇ ਮੈਂ ਘਰ ਹੈ ਮੇਰੇ ਕੋਲ ਔਰ ਮੈਂ ਮੋਰਗੇਜ ਪੇ ਕਰਦੀ ਹਾਂ, ਜੇ ਮੈਂ 90 ਡੇ ਸਾਈਕਲ ਬਿਹਾਈਂਡ ਹੋ ਗਈ ਆਪਣੀ ਮੋਰਗੇਜ ਤੇ ਮੈਂ delinquent ਹਾਂ, ਨਹੀਂ ਪੇਮੈਂਟ ਦੇ ਹੋਈ, ਹਾਂਜੀ ਪੇਮੈਂਟ ਨਹੀਂ ਪੇ ਕਰ ਸਕਦੀ ਤੇ ਮੈਂ ਪੇਮੈਂਟ ਲਈ delinquent ਹਾਂ, ਮੈਂ ਪਿੱਛੇ ਪੈ ਗਈ ਹਾਂ। ਸੋ ਇੱਕ ਤਰੀਕੇ ਨਾਲ ਜੇ ਕੋਈ ਵੀ ਫੈਮਿਲੀ ਆਪਣੀ ਪੇਮੈਂਟਸ ਨਾਲ ਕੀਪ ਅਪ ਨਹੀਂ ਕਰ ਪਾ ਰਹੀ ਤੇ ਉਹ delinquent ਹੈ, ਰਾਈਟ? ਯਾ ਓਕੇ। I think 2012 ਵਿੱਚ ਸਾਡੀ total Canada ਦੀ delinquency somewhere around 0.3% ਤੇ ਸੀ, and ਇਸ ਵੇਲੇ it is half. It's like 0.15 or 1.2 ਦੇ ਆਲੇ ਦੁਆਲੇ। I mean viewers can always go on StatsCan and check all the statistics, ਹਾਂਜੀ ਸਾਰੇ ਮਿਲ ਜਾਣਗੇ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਕਿ 2012 ਤੋਂ ਲੈ ਕੇ ਜਦੋਂ delinquency ਦਾ ਰੇਟ ਇਹਨਾਂ ਨੇ ਪੇਮੈਂਟਸ ਪਿਛੜੀਆਂ ਹੋਈਆਂ ਦਾ ਸ਼ੁਰੂ ਕੀਤਾ ਸੀ ਮੇਜਰ ਕਰਨਾ, 2020 ਵਿੱਚ ਐਕਚੁਅਲੀ ਇਟ ਵਾਸ ਦ ਹੈਲਥੀਐਸਟ, ਸਭ ਤੋਂ ਘੱਟ ਲੋਕਾਂ ਨੇ ਪੇਮੈਂਟਾਂ ਮਿਸ ਕੀਤੀਆਂ। ਮੈਨੂੰ ਲੱਗਦਾ ਸਾਰਾ ਕੁਝ ਉਲਟ ਪੁਲਟ ਹੀ ਹੋ ਗਿਆ, ਜਿੱਦਾਂ ਆਪਾਂ ਸੋਚਦੇ ਸੀ ਵੀ ਘਰਾਂ ਦੀ ਪ੍ਰਾਈਸ ਥੱਲੇ ਆਉਣਗੀਆਂ, ਇੰਟਰਸਟ ਰੇਟ ਸ਼ਾਇਦ ਉੱਤੇ ਜਾਣਗੇ, ਵੀ ਬੈਂਕਾਂ ਵੀ ਘਬਰਾਉਣਗੀਆਂ, ਗਵਰਨਮੈਂਟ ਵੀ, ਤੇ ਉੱਤੋਂ ਦੀ ਗਵਰਨਮੈਂਟਸ ਹੈਂਡਿੰਗ ਆਊਟ ਸਰਬ, everything is going to go up, and then that people are going to fall behind, but ਮੈਨੂੰ ਲੱਗਦਾ ਜੋ ਸਾਡੀ ਇਕਨੋਮੀ ਲਈ ਹੋ ਰਿਹਾ ਥੋੜਾ ਜਿਹਾ ਚੰਗਾ ਵੀ ਹੋ ਰਿਹਾ। ਐਗਜ਼ੈਕਟਲੀ ਕਿਉਂਕਿ ਸਾਰੇ ਸੈਕਟਰਸ ਜੇ ਅਸੀਂ ਦੇਖੀਏ, ਹਾਊਸਿੰਗ ਮਾਰਕੀਟ ਨੇ ਕੈਨੇਡੀਅਨ ਇਕਨੋਮੀ ਨੂੰ ਬਹੁਤ ਸਪੋਰਟ ਕੀਤਾ ਹੋਇਆ, ਐਂਡ ਆਈ ਥਿੰਕ ਦੈਟਸ ਵਾਈ ਗਵਰਨਮੈਂਟ ਵੀ ਜ਼ਿਆਦਾ ਪੰਗੇ ਨਹੀਂ ਲੈਣਾ ਚਾਹੁੰਦੀ ਇਸ ਮਾਰਕੀਟ ਨਾਲ, ਉਹਨਾਂ ਨੂੰ ਹੈਗਾ while everything else
ਐਗਜ਼ੈਕਟਲੀ ਸੋ ਫੋਰਕਲੋਜ਼ਰਸ ਕਿੰਨੇ ਕੁ ਹੋਏ ਆ ਜੇ ਫੋਰਕਲੋਜ਼ਰਸ ਦੀ ਗੱਲ ਕਰਦੇ ਜਦੋਂ ਬੈਂਕ ਤਾਂ ਨਹੀਂ ਆਬਵੀਅਸਲੀ ਤੁਹਾਡੀ ਪੇਮੈਂਟਸ ਦੇ ਹੁੰਦੀ ਹੈ ਮੋਰਗੇਜ ਨਹੀਂ ਦੇ ਹੁੰਦੀ ਹੈ ਫਾਲ ਬਿਹਾਈਂਡ ਜਦੋਂ ਬੈਂਕ ਤੁਹਾਡਾ ਘਰ ਲੈ ਜਾਂਦੀ ਹੈ ਉਹਦੀ ਕੋਈ ਸਟੈਟਸ ਹੈਗੀ ਨਹੀਂ ਨਾ ਸਟੈਟਸ ਇਹਦੀ ਪੇਮੈਂਟਸ ਬਿਹਾਈਂਡ ਦੀ ਹੈਗੀ ਹੈ ਮੇਰੇ ਕੋਲ ਫੋਰਕਲੋਜ਼ਰ ਦੀ ਸਟੈਟਸ ਨਹੀਂ ਹੈਗੀ ਪਰ ਹਾਂ ਮੇਰੇ ਕੋਲ ਰੀਅਲ ਲਾਈਫ ਐਕਸਪੀਰੀਐਂਸਸ ਹੈਗੇ ਨੇ ਸੋ ਬੀਇੰਗ ਅ ਮੋਰਗੇਜ ਬ੍ਰੋਕਰ ਮੈਂ ਕਈ ਰੀਅਲਟਰਸ ਨਾਲ ਕਾਫੀ ਕਲੋਜ਼ ਕੰਮ ਕਰਦੀ ਹਾਂ ਸੋ ਉਹਦੇ ਵਿੱਚ ਕੀ ਹੁੰਦਾ ਕਿ ਮੇਰੇ ਕੋਲ ਜਿਹੜਾ ਮੇਰੇ ਕਲਾਇੰਟਸ ਦਾ ਡੇਟਾਬੇਸ ਹੈ ਉਹ ਯੂਜੂਅਲੀ ਦੇ ਕਮ ਅਕ੍ਰੋਸ ਐਂਡ ਸੇ ਕਿ ਸਾਨੂੰ ਨਾ ਫੋਰਕਲੋਜ਼ਰ ਲਿਸਟਿੰਗਸ ਭਿਜਵਾ ਦਿਓ ਜੇ ਤੁਹਾਡੇ ਕੋਲ ਕੋਈ ਹੈ ਤਾਂ ਸੋ ਇਹ ਕੰਮ ਕਰਦੀ ਨੂੰ ਮੈਨੂੰ ਵੀ ਇੰਨੇ ਸਾਲ ਹੋ ਗਏ ਨੇ ਤਾਂ ਹੁਣ ਇਹ ਹਾਲਤ ਹੈ ਕਿ ਫੋਰਕਲੋਜ਼ਰ ਲਿਸਟਿੰਗ ਨਹੀਂ ਲੱਭਦੀ ਛੇਤੀ ਕਿਤੇ ਬਿਕਾਜ਼ ਐਜ਼ ਕਿਉਂਕਿ ਫੋਰਕਲੋਜ਼ਰ ਜਿਹੜੀ ਹੈ ਉਹ ਮੋਰਗੇਜ ਡੈਲਿਕੁਐਂਸੀ ਜਿਹੜੀ ਹੁਣੇ ਅਸੀਂ ਡਿਸਕਸ ਕੀਤੀ ਉਹਦੇ ਨਾਲ ਡਾਇਰੈਕਟਲੀ ਰਿਲੇਟਡ ਹੈ ਜੇ ਮੈਂ 3 ਮੰਥਸ ਪੇਮੈਂਟ ਮਿਸ ਕਰੂੰਗੀ ਤਾਂ ਮੇਰਾ ਘਰ ਫੋਰਕਲੋਜ਼ਰ ਤੇ ਜਾਊਗਾ ਤਾਂ ਬੈਂਕ ਆ ਕੇ ਮੈਨੂੰ ਕਹੂਗੀ ਕਿ ਅਸੀਂ ਫੋਰਕਲੋਜ਼ਰ ਤੇ ਲਾਉਣ ਲੱਗੇ ਹਾਂ ਜੇ ਮੈਂ ਪੇਮੈਂਟਸ ਮਿਸ ਨਹੀਂ ਕਰ ਰਹੀ ਹਾਂ ਔਰ ਮੈਂ ਪ੍ਰੋਪਰ ਟਾਈਮ ਤੇ ਪੇਮੈਂਟਸ ਕਰ ਰਹੀ ਹਾਂ ਤੇ ਫੋਰਕਲੋਜ਼ਰ ਜਿਹੜਾ ਉਹਦਾ ਵੀ ਰੇਟ ਜਿਹੜਾ ਉਹ ਥੱਲੇ ਜਾਊਗਾ ਸੋ ਕਮਿੰਗ ਬੈਕ ਟੂ ਇਟ ਜਿੰਨੀ ਡੈਲਿਕੁਐਂਸੀ ਥੱਲੇ ਹੈ ਉਸੇ ਹਿਸਾਬ ਨਾਲ ਫਿਰ ਫੋਰਕਲੋਜ਼ਰ ਵੀ ਉਹਨੂੰ ਫੋਲੋ ਕਰੇਗਾ ਗ੍ਰੇਟ ਸੋ ਇਹ ਸੀ ਮਾਰਕੀਟ ਦੀ ਅਪਡੇਟ ਥੈਂਕ ਯੂ ਸੋ ਮਚ ਨੀਨਾ ਹੁਣ ਤੁਸੀਂ ਜੇ ਸਾਨੂੰ ਡਰਾ ਦਿੱਤਾ ਹੁਣ ਅਸੀਂ ਥੋੜਾ ਜਿਹਾ ਹੁਣ ਇਹ ਤੁਹਾਨੂੰ ਪੁੱਛਦੇ ਵੀ ਸਾਨੂੰ ਮੋਰਗੇਜ ਮਿਲਣੀ ਕਿਵੇਂ ਆ ਸੋ ਪਹਿਲਾਂ ਤੁਸੀਂ ਆਪਣਾ ਥੋੜਾ ਜਿਹਾ ਸਾਨੂੰ ਆਪਣੇ ਬਾਰੇ ਦੱਸੋ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਇੰਡਸਟਰੀ ਨਾਲ ਜੁੜਿਆ ਨੂੰ ਮੋਰਗੇਜ ਬ੍ਰੋਕਰ ਹੈ ਕੀ ਆ ਤੇ ਤੁਸੀਂ ਸਾਡੇ ਲਈ ਕਿਵੇਂ ਕੰਮ ਕਰੋਗੇ ਓਕੇ ਗੁੱਡ ਕੁਐਸਚਨ ਲੈਟਸ ਗੋ ਟੂ ਬੇਸਿਕਸ ਸੋ ਮੈਂ ਇੱਕ ਇੰਡੀਪੈਂਡੈਂਟ ਮੋਰਗੇਜ ਬ੍ਰੋਕਰ ਹਾਂ ਸੋ ਮੋਰਗੇਜ ਬ੍ਰੋਕਰ ਇਨ ਇਟਸੈਲਫ ਆਪਣੇ ਆਪ ਨੂੰ ਐਕਸਪਲੇਨ ਕਰਦਾ ਪਰ ਮੈਨੂੰ ਇੰਡੀਪੈਂਡੈਂਟ ਕਹਿਣਾ ਪੈਂਦਾ ਕਿਉਂਕਿ ਮੈਨੂੰ ਬਹੁਤ ਸਾਰੇ ਕੁਐਸਚਨ ਆਉਂਦਾ ਕਿ ਤੁਸੀਂ ਮੋਰਗੇਜ ਬ੍ਰੋਕਰ ਹੋ ਤੁਸੀਂ ਇੰਡੀਪੈਂਡੈਂਟ ਹੋ ਸੋ ਇੱਕ ਮੋਰਗੇਜ ਬ੍ਰੋਕਰ ਜਿਹੜਾ ਮੋਰਗੇਜ ਸਪੈਸ਼ਲਿਸਟ ਜਾਂ ਬੈਂਕ ਸਪੈਸ਼ਲਿਸਟ ਤੋਂ ਬਹੁਤ ਡਿਫਰੈਂਟ ਹੁੰਦਾ ਮੋਰਗੇਜ ਬ੍ਰੋਕਰ ਜਿਹੜਾ ਤੁਹਾਡੀ ਮੋਰਗੇਜ ਵਿੱਚ ਕਿਸੇ ਵੀ ਬੈਂਕ ਨਾਲ ਹੈਲਪ ਕਰ ਸਕਦਾ ਵੇਅਰ ਐਜ਼ ਕਿ ਮੋਰਗੇਜ ਸਪੈਸ਼ਲਿਸਟ ਜਾਂ ਜਿਹੜਾ ਬੈਂਕ ਸਪੈਸ਼ਲਿਸਟ ਆ ਉਹ ਤੁਹਾਨੂੰ ਸਿਰਫ ਆਪਣਾ ਹੀ ਪ੍ਰੋਡਕਟ ਵੇਚ ਸਕਦਾ ਸੋ ਲੈਟਸ ਸੇ ਕੋਈ ਵੀ ਬਿਗ 5 ਬੈਂਕਸ ਦਾ ਕੋਈ ਮੋਰਗੇਜ ਸਪੈਸ਼ਲਿਸਟ ਹੈ ਉਹ ਸਿਰਫ ਉਸੇ ਬੈਂਕ ਨਾਲ ਕੰਮ ਕਰਦਾ ਵੇਅਰਐਜ਼ ਮੋਰਗੇਜ ਬ੍ਰੋਕਰ ਜਿਹੜਾ ਆ ਉਹ ਤੁਹਾਨੂੰ bigger 5 banks, credit unions, private lending, ਸਾਰੇ ਪਾਸੇ ਤੁਹਾਨੂੰ shop around ਕਰਕੇ ਤੁਹਾਡੇ ਲਈ results ਲੈ ਸਕਦਾ now coming at me ਮੈਂ 2013 ਤੋਂ mortgage broker ਹਾਂ actually finances ਵਿੱਚ ਮੈਂ 2008 ਤੋਂ ਹਾਂ wow long time great okay broker ਮੈਂ 2014 ਵਿੱਚ ਮੇਰਾ ਲਾਇਸੈਂਸ ਆ ਗਿਆ ਸੀਗਾ and ਉਦੋਂ ਤੋਂ ਮੈਂ independent mortgage broker ਹਾਂ great and that's how mortgage brokers can help so ਥੋੜਾ ਜਿਹਾ ਸਾਨੂੰ ਦੱਸੋ ਕਿ ਜਦੋਂ ਹੁਣ ਕੋਈ ਵੀ ਸ਼ਾਪ ਅਰਾਊਂਡ ਕਰਦਾ ਹੈ ਕੋਈ ਵੀ ਪ੍ਰਾਪਰਟੀ ਖਰੀਦਣ ਨੂੰ ਭਾਵੇਂ ਕਾਂਡੋ ਅਪਾਰਟਮੈਂਟ ਹੋਵੇ ਟਾਊਨ ਹਾਊਸ ਜਾਂ ਡਿਟੈਚਡ ਹੋਮ ਜਿਵੇਂ ਤੁਸੀਂ ਕਹਿੰਦੇ ਆ ਕਿੰਨਾ ਜ਼ਰੂਰੀ ਹੈ ਕਿ ਤੁਸੀਂ ਇੱਕ ਮੋਰਗੇਜ ਲਈ ਪਹਿਲਾਂ ਪ੍ਰੀ ਅਪਰੂਵਡ ਹੋਵੋ ਅੱਜ ਕੱਲ੍ਹ ਦੀ ਮਾਰਕੀਟ 'ਚ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੀ ਸਪੈਸ਼ਲੀ ਮਾਰਕੀਟ ਵਿੱਚ ਬਹੁਤ ਜ਼ਰੂਰੀ ਹੈ ਕਿਉਂਕਿ ਇੱਕ ਤਾਂ ਬਿਡਿੰਗ ਵਾਰਸ ਚੱਲਦੀਆਂ ਨੇ ਇੱਕ ਆਫਰ ਐਕਸੈਪਟ ਹੋਣਾ ਹੀ ਅੱਜ ਕੱਲ੍ਹ ਇੱਕ ਆਪਣੇ ਆਪ 'ਚ ਮਿਰੇਕਲ ਹੋ ਗਿਆ ਹੈ ਜੇ ਕੋਈ ਰੀਅਲਟਰ ਆਪਣੇ ਕਲਾਇੰਟ ਨੂੰ ਆ ਕੇ ਕਹਿੰਦਾ ਵੀ ਆਫਰ ਐਕਸੈਪਟਡ ਹੈ ਤਾਂ ਅਰਦਾਸ ਤੁਹਾਡੀ ਪੂਰੀ ਹੋ ਗਈ ਰਾਈਟ ਐਗਜ਼ੈਕਟਲੀ ਸੋ ਇਹਦੇ ਵਿੱਚ ਆ ਹੈਗਾ ਕਿ ਜਦੋਂ ਤੁਹਾਡਾ ਆਫਰ ਐਕਸੈਪਟਡ ਹੈ ਉਦੋਂ ਤੁਸੀਂ ਬੈਕ ਪੈਡਲ ਨਹੀਂ ਕਰਨਾ ਚਾਹੋਗੇ ਕਿ ਹੁਣ ਮੈਂ ਜਾ ਕੇ ਦੇਖਾਂ ਕਿ ਮੈਂ ਮੋਰਗੇਜ ਅਪਰੂਵ ਹੁੰਦੀ ਹੈ ਕਿ ਨਹੀਂ ਸੋ ਪਹਿਲਾ ਸਟੈਪ ਇਹ ਹੈਗਾ ਕਿ ਤੁਸੀਂ ਮੋਰਗੇਜ ਦੇ ਨੰਬਰਸ ਲਓ ਕਿ ਤੁਹਾਡੀ ਬਜਟ ਕਿੰਨਾ ਆ ਸੋ ਲੈਟਸ ਸੇ ਤੁਸੀਂ ਆਫਰ ਤੇ ਪਾ ਦਿੱਤੀ ਔਰ ਤੁਹਾਡੀ ਆਫਰ ਐਕਸੈਪਟ ਵੀ ਹੋ ਗਈ 8.5 ਲੱਖ ਦੀ ਪਰ ਜੇ ਤੁਹਾਨੂੰ ਮੋਰਗੇਜ ਹੀ 6 ਲੱਖ ਦੀ ਮਿਲਦੀ ਆ ਤਾਂ ਉਹ ਤੁਹਾਡੀ ਬੈਟਲ ਵਿਨ ਕੀਤੀ ਕਿਸੇ ਕੰਮ ਦੀ ਨਹੀਂ ਹੈ ਸੋ ਮੋਰਗੇਜ ਐਂਡ ਪ੍ਰੀ ਅਪਰੂਵਲ ਨਾਲੋਂ ਮੈਂ ਇੱਕ ਟਰਮ ਯੂਜ਼ ਕਰਨਾ ਚਾਹੂੰਗੀ ਪ੍ਰੀ ਕੁਆਲੀਫਿਕੇਸ਼ਨ ਦੇ ਆਰ ਡਿਫਰੈਂਟ ਸੋ ਪ੍ਰੀ ਕੁਆਲੀਫਿਕੇਸ਼ਨ ਵਿੱਚ ਇਹ ਹੈਗਾ ਕਿ ਇੱਕ ਤੁਹਾਨੂੰ ਨੰਬਰ ਦੇ ਦਿੱਤਾ ਜਾਂਦਾ ਹੈ ਵਿਚ ਇਜ਼ ਅ ਪ੍ਰੀਟੀ I would say confirmed number. It's not ਤੁਹਾਡੇ documents review ਨਹੀਂ ਹੋਏ ਹੁੰਦੇ so pre-approval is actually pre-qualification what I would say so ਉਹਦੇ ਵਿੱਚ ਤੁਹਾਨੂੰ ਇੱਕ ਆਈਡੀਆ ਮਿਲ ਜਾਂਦਾ ਹੈ ਕ੍ਰੈਡਿਟ ਬਿਊਰੋ ਚੈੱਕ ਹੋਣ ਤੋਂ ਬਾਅਦ ਤੁਹਾਡੇ ਇਨਕਮ ਨੰਬਰਸ ਰਨ ਕਰਨ ਤੋਂ ਬਾਅਦ ਕਿ ਤੁਸੀਂ approximately ਇਸ ਬਜਟ ਦੇ ਵਿੱਚ ਘਰ ਦੇਖ ਸਕਦੇ ਹੋ and yes it's very important ਕਿ ਤੁਸੀਂ pre-approved ਹੋਵੋ okay so ਇੱਕ ਗੱਲ ਤੁਸੀਂ ਮੈਨੂੰ ਦੱਸੋ ਕਿ ਹਮੇਸ਼ਾ I think ਜਦੋਂ ਪੰਜਾਬੀ ਆਪਾਂ ਸ਼ਾਪ ਅਰਾਊਂਡ ਕਰਦੇ ਆ ਨਾ ਆਪਾਂ ਬੈਂਕ ਕੋਲ ਜਾਈਦਾ ਆਪਾਂ ਨੂੰ ਲੱਗਦਾ ਵੀ ਸਾਡਾ ਇੱਥੇ ਅਕਾਊਂਟ ਹੈਗਾ ਆ ਬੈਂਕ ਇਜ਼ ਦ ਬੈਸਟ ਪਲੇਸ ਟੂ ਗੋ ਜਦੋਂ ਮੋਰਗੇਜ ਬ੍ਰੋਕਰ ਦਾ ਕੋਈ ਨਾਂ ਲੈਂਦਾ ਹਮੇਸ਼ਾ ਇਹੀ ਸਾਨੂੰ ਲੱਗਦਾ ਕਿ ਮਿਥ ਜਿਹੀ ਹੁੰਦੀ ਹੈ ਵੀ ਜਦੋਂ ਅਸੀਂ ਮੋਰਗੇਜ ਬ੍ਰੋਕਰ ਕੋਲ ਜਾਓਗੇ ਤੇ ਜਿਹੜੇ ਸਾਡੇ ਇੰਟਰਸਟ ਰੇਟ ਆ ਉਹ ਹਾਈ ਹੋਗਾ ਕਿਉਂਕਿ ਤੁਹਾਡੀ ਕਿਤੇ ਨਾ ਕਿਤੇ ਕਿਸੇ ਬੈਂਕ ਦੇ ਨਾਲ ਤਾਰ ਜੁੜੀ ਹੋਈ ਆ ਤੁਹਾਨੂੰ ਜ਼ਿਆਦਾ ਕਮਿਸ਼ਨ ਮਿਲਣਾ ਸੋ ਸਾਨੂੰ ਪੇਮੈਂਟ ਸਾਡੀ ਜ਼ਿਆਦਾ ਹੋਣੀ ਆ ਇੰਟਰਸਟ ਜ਼ਿਆਦਾ ਹੋਗਾ ਇਜ਼ ਦੈਟ ਟਰੂ অর ਫਾਲਸ it's false okay it's absolutely false so
ਐਜ਼ ਮੋਰਗੇਜ ਬ੍ਰੋਕਰ ਸਾਡੇ ਕੋਲ ਸਿਰਫ 5 ਬਿਗ ਬੈਂਕਸ ਨਹੀਂ ਹੁੰਦੇ, ਸਾਡੇ ਕੋਲ ਹੋਰ ਵੀ ਲੈਂਡਰਸ ਹੁੰਦੇ ਜਿਨ੍ਹਾਂ ਨੂੰ ਮੋਨੋਲਾਈਨ ਲੈਂਡਰਸ ਕਹਿੰਦੇ ਆ। ਸੋ ਮੇਬੀ ਵਨ ਡੇ ਅਸੀਂ ਡਿਸਕਸ ਕਰਾਂਗੇ ਕਿ ਕਿੰਨੇ ਟਾਈਪ ਦੇ ਲੈਂਡਰਸ ਹੁੰਦੇ ਆ ਐਂਡ ਹਾਊ ਟੂ ਗੋ ਅਬਾਊਟ ਇਟ। ਪਰ ਇੱਕ ਮੋਰਗੇਜ ਬ੍ਰੋਕਰ ਕੋਲ ਜੇ ਇੱਕ ਕੰਜ਼ਿਊਮਰ ਨੇ ਜਾਣਾ, ਉਹ ਸਿਰਫ ਬਿਗਰ ਬੈਂਕਸ ਰੈਡ, ਗ੍ਰੀਨ ਕਲਰ, ਯੈਲੋ, ਪਿੰਕ, ਵਟਐਵਰ ਕਲਰ ਦੇਖ ਕੇ ਚਲੇ ਜਾਂਦੇ ਨੇ, ਰਾਈਟ? ਪਰ ਇੱਕ ਮੋਰਗੇਜ ਬ੍ਰੋਕਰ ਕੋਲ ਆਪਸ਼ਨਸ ਜ਼ਿਆਦਾ ਹੁੰਦੀਆਂ ਨੇ। ਸੋ ਲੌਂਗ ਸਟੋਰੀ ਸ਼ੋਰਟ, ਅ ਮੋਰਗੇਜ ਬ੍ਰੋਕਰ ਹਾਇਰ ਕਰਨ ਨਾਲ ਤੁਹਾਨੂੰ ਜ਼ਿਆਦਾ ਇੰਟਰਸਟ ਰੇਟ ਜਾਂ ਤੁਹਾਡੀ ਪੇਮੈਂਟ ਇਨਕਰੀਜ਼ ਨਹੀਂ ਹੁੰਦੀ। ਐਕਚੁਅਲੀ ਮੋਰਗੇਜ ਬ੍ਰੋਕਰ ਤੁਹਾਡੇ ਲਈ ਸ਼ਾਪ ਅਰਾਊਂਡ ਕਰ ਸਕਦੇ ਨੇ ਐਂਡ ਐਟ ਅ ਲੋਟ ਆਫ ਟਾਈਮਸ ਮੋਰਗੇਜ ਬ੍ਰੋਕਰਸ ਜ਼ਿਆਦਾ ਰੇਟ ਬੀਟ ਕਰਦੇ ਨੇ ਬਿਗਰ ਬੈਂਕਸ ਨਾਲੋਂ। Wow, okay, so that's great. So ਤੁਸੀਂ actually ਬੈਂਕ ਵਾਸਤੇ ਨਹੀਂ ਕੰਮ ਕਰਦੇ, ਤੁਸੀਂ ਮੇਰੇ ਲਈ ਕੰਮ ਕਰਦੇ ਹੋ? ਹਾਂਜੀ, Okay, ਫॉर ਕਲਾਇੰਟ। great. Now ਥੋੜ੍ਹਾ ਜਿਹਾ ਮੈਨੂੰ ਦੱਸੋ ਵੀ ਹੁਣ ਅੱਜ ਜੇ ਤੁਸੀਂ ਕਰੰਟ ਕੰਡੀਸ਼ਨਸ ਦੇਖੋ, ਕਿੰਨੀ ਛੇਤੀ ਜਿਹੜਾ ਹੁਣ ਤੁਸੀਂ ਚਲ ਅਪਰੂਵਲ ਦੀ ਨਹੀਂ ਆਪਾਂ ਗੱਲ ਕਰਦੇ, ਜਿਹੜੀ ਤੁਸੀਂ ਪ੍ਰੀ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਹੈ, ਕਿੰਨੀ ਛੇਤੀ ਹੋ ਸਕਦੀ ਹੈ? ਅਤੇ ਉਹਦੇ ਵਾਸਤੇ ਡਾਕੂਮੈਂਟਸ ਕਿਹੜੇ ਚਾਹੀਦੇ ਆ ਜਿਹੜੇ ਸਾਨੂੰ ਹਮੇਸ਼ਾ ਤਿਆਰ ਰੱਖਣੇ ਚਾਹੀਦੇ, ਜਸਟ ਇਨ ਕੇਸ ਸਾਨੂੰ ਲੱਗਦਾ ਹੋਵੇ ਸਾਨੂੰ ਕੋਈ ਡੀਲ ਵਧੀਆ ਮਿਲ ਰਹੀ ਹੈ ਅਤੇ ਵੀ ਨੀਡ ਟੂ ਗੈਟ ਆਈਦਰ ਫਾਈਨੈਂਸਿੰਗ ਔਰ ਰੀਫਾਈਨੈਂਸਡ ਔਰ ਵਟਐਵਰ ਇਟ ਇਜ਼? Very good question. So ਜਿੰਨਾ ਪ੍ਰੀ ਅਪਰੂਵਲ ਜ਼ਰੂਰੀ ਹੈ, ਉਨਾ ਹੀ ਪ੍ਰੀ ਅਪਰੂਵਲ ਦਾ ਪ੍ਰੋਸੈਸ ਸੌਖਾ ਹੋਵੇ, ਉਹ ਵੀ ਇੰਨਾ ਹੀ ਜ਼ਿਆਦਾ ਜ਼ਰੂਰੀ ਆ। ਸੋ ਜਦੋਂ ਤੁਸੀਂ ਕਿਸੇ ਮੋਰਗੇਜ ਬ੍ਰੋਕਰ ਕੋਲ ਜਾਂਦੇ ਆ, ਮੋਰਗੇਜ ਬ੍ਰੋਕਰ ਨੂੰ ਤੁਹਾਡੀ ਫਾਈਲ ਇਕੱਠੀ ਕਰਨ 'ਚ, ਡਾਕੂਮੈਂਟਸ ਲੁੱਕ ਐਟ ਕਰਨ 'ਚ ਔਰ ਤੁਹਾਨੂੰ ਨੰਬਰ ਦੇਣ 'ਚ ਟਾਈਮ ਲੱਗਦਾ। ਸਭ ਤੋਂ ਇੰਪੋਰਟੈਂਟ ਹੈ ਕ੍ਰੈਡਿਟ, ਫਿਰ ਉਸ ਤੋਂ ਬਾਅਦ ਇਨਕਮ ਡਾਕੂਮੈਂਟਸ। ਜੇ ਆਹ ਦੋ ਚੀਜ਼ਾਂ ਇਨ ਲਾਈਨ ਨੇ, if I put hours to it, within 4 hours you can get the number within 4 hours. ਛੇਤੀ ਹੋ ਜਾਂਦਾ, 4 ਘੰਟਿਆਂ 'ਚ ਹੋ ਜਾਂਦਾ। ਹਾਂਜੀ, as long as ਕਿ ਤੁਹਾਡੇ ਡਾਕੂਮੈਂਟਸ ਰੈਡੀ ਹੋਣ, ਤੁਹਾਡੇ ਡਾਕੂਮੈਂਟਸ ਰੈਡੀ ਹੋਣ ਐਂਡ ਤੁਹਾਡਾ ਕ੍ਰੈਡਿਟ ਬਿਊਰੋ ਕੰਸੈਂਟ ਸਾਰਾ ਕੁਝ ਰੈਡੀ ਹੋਵੇ। ਨਾਓ ਵੈਨ ਇਟ ਕਮਸ ਟੂ ਡਾਕੂਮੈਂਟਸ, ਹਜੇ ਤੁਸੀਂ ਘਰ ਪਸੰਦ ਨਹੀਂ ਕੀਤਾ, ਸੋ ਤੁਸੀਂ ਪ੍ਰੀਲਿਮਿਨਰੀ ਸਟੇਜ 'ਚੋਂ, ਸੋ ਉਸ ਕੇਸ ਵਿੱਚ ਤੁਹਾਡੇ ਕੋਲ ਤੁਹਾਡੇ ਸਾਰੇ ਇਨਕਮ ਡਾਕੂਮੈਂਟਸ ਪਿਛਲੇ 2 ਸਾਲਾਂ ਦੇ ਹੋਣੇ ਚਾਹੀਦੇ ਨੇ। ਸੋ 2 ਸਾਲਾਂ ਦੇ ਨੋਟਿਸ ਆਫ ਅਸੈਸਮੈਂਟ, ਟੀਵ ਇਨ ਜਨਰਲ, ਪੇ ਸਟੱਬਾਂ ਮੇਨ, ਐਂਡ ਦੈਨ ਡਾਊਨ ਪੇਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਡਾਊਨ ਪੇਮੈਂਟ ਦੀ 90 ਡੇਜ਼ ਦੀ ਸਟੇਟਮੈਂਟ ਚਾਹੀਦੀ ਹੁੰਦੀ ਹੈ ਕਿਸੇ ਵੀ ਲੈਂਡਰ ਨੂੰ, ਐਂਟੀ ਮਨੀ ਲਾਂਡਰਿੰਗ ਦਾ ਐਕਟ ਹੈ ਉਹਦੇ ਕਰਕੇ। ਸੋ ਐਜ਼ ਲੌਂਗ ਐਜ਼ ਕਿ ਇਹ ਸਾਰਾ ਡਾਕੂਮੈਂਟਸ ਪੈਕੇਜ ਇਨ ਆਰਡਰ ਹੈ, ਹਾਰਡਲੀ 4 hours। ਸੋ ਤੁਸੀਂ ਥੋੜ੍ਹਾ ਕ੍ਰੈਡਿਟ ਦਾ ਜ਼ਿਕਰ ਕੀਤਾ ਸੀਗਾ। ਕ੍ਰੈਡਿਟ ਦੇ ਨਾਂ 'ਤੇ ਕਈਆਂ ਦੇ ਦਿਲ ਧੜਕਣ ਲੱਗ ਜਾਂਦੇ ਆ ਕਿ ਅਸੀਂ ਸਾਡਾ ਕ੍ਰੈਡਿਟ ਹੋ ਸਕਦਾ ਖਰਾਬ ਹੋਵੇ, ਅਸੀਂ ਕੋਈ ਪੇਮੈਂਟ ਮਿਸ ਕੀਤੀ ਹੋਵੇ ਜਾਂ ਸਾਡੇ ਬਿਲਸ ਲੇਟ ਹੈ, ਵੀ ਓ ਸਮਬਡੀ ਮਨੀ। ਸੋ ਜਿਹੜਾ ਕ੍ਰੈਡਿਟ ਇੰਪਰੂਵ ਕਰਨਾ ਕਿੰਨਾ ਕੁ ਜ਼ਰੂਰੀ ਆ ਮੋਰਗੇਜ ਅਪਲਾਈ ਕਰਨ ਤੋਂ ਪਹਿਲਾਂ? ਵੈਰੀ ਇੰਪੋਰਟੈਂਟ, ਕਿਉਂਕਿ ਜਿਹੜਾ ਕ੍ਰੈਡਿਟ ਹੈ, ਜਦੋਂ ਤੇ ਤੁਸੀਂ ਕ੍ਰੈਡਿਟ ਕਾਰਡ 'ਤੇ ਜਾ ਕੇ ਪੈਸੇ ਖਰਚਣੇ ਆ, ਉਹ ਤਾਂ ਰਾਈਟ ਅਵੇ ਪੋਸਟ ਹੋ ਜਾਂਦੇ ਨੇ ਜੀ, ਠੀਕ ਹੈ? ਜੇ ਤੁਸੀਂ ਲੈਟਸ ਸੇ ਕੋਈ ਕਾਰ ਦੀ ਪਰਚੇਸ ਮੇਕ ਕੀਤੀ, ਨੈਕਸਟ ਡੇ ਜਾਂ 2 ਡੇਜ਼ ਦੇ ਵਿੱਚ ਉਹ ਤੁਹਾਡੇ ਕ੍ਰੈਡਿਟ ਕਾਰਡ 'ਤੇ, ਤੁਹਾਡੇ ਕ੍ਰੈਡਿਟ ਬਿਊਰੋ 'ਤੇ ਸ਼ੋ ਹੋਣ ਲੱਗ ਪੈਣਾ। ਪਰ ਜੇ ਉਹੀ ਤੁਸੀਂ ਕਾਰ ਪੇ ਆਫ ਕੀਤੀ ਹੈ, ਉਹ ਅਪਡੇਟ ਹੋਣ 'ਚ ਟਾਈਮ ਲੱਗਦਾ ਜੀ। ਸੋ ਕ੍ਰੈਡਿਟ ਬਿਊਰੋ ਨੂੰ ਬੈਕਅਪ ਆਉਣ ਲਈ, ਜੇ ਤੁਸੀਂ ਕੋਈ ਵੀ ਪੇਮੈਂਟ ਕੀਤੀ ਆਪਣਾ ਕ੍ਰੈਡਿਟ ਇਨਕਰੀਜ਼ ਕਰਨ ਲਈ, ਐਟਲੀਸਟ 3 to 4 weeks ਲੱਗਦੇ ਨੇ ਟੂ ਬ੍ਰਿੰਗ ਦ ਨੰਬਰ ਹਾਇਰ ਐਵਰੇਜ। ਸੋ ਇਟਸ ਵੈਰੀ ਇੰਪੋਰਟੈਂਟ, ਕਿਉਂਕਿ ਤੁਸੀਂ ਨਹੀਂ ਚਾਹੁੰਦੇ ਕਿ ਐਕਸੈਪਟਡ ਆਫਰ ਤੋਂ ਬਾਅਦ ਤੁਸੀਂ ਜਾ ਕੇ ਪੇਮੈਂਟ ਕਰੋ ਔਰ ਤੁਹਾਨੂੰ ਫਿਰ 4 ਵੀਕਾਂ ਵੇਟ ਕਰਨਾ ਪਵੇ। ਸੋ ਜੇ ਕ੍ਰੈਡਿਟ ਵਿੱਚ ਤੁਹਾਨੂੰ ਲੱਗਦਾ ਕੋਈ ਇਸ਼ੂ ਹੈਗਾ ਆ, ਤਾਂ ਉਹ ਸਭ ਤੋਂ ਪਹਿਲੇ ਡਾਊਟ ਵਿਦ ਹੋਣਾ ਚਾਹੀਦਾ, ਕਿਉਂਕਿ ਉਹ ਜਿਹੜਾ ਉਹਦੀ ਟਾਈਮਿੰਗ ਇੰਪੋਰਟੈਂਟ ਹੁੰਦੀ ਆ। ਹਾਂਜੀ। ਸੋ ਪੰਜਾਬੀ ਹੋਣ ਦੇ ਨਾਤੇ ਸਾਡੇ ਬਲੱਡ ਦੇ ਵਿੱਚ ਇੱਕ ਨੈਗੋਸ਼ੀਏਸ਼ਨ ਦਾ ਜਿਹੜਾ ਕੀੜਾ ਹੈ ਨਾ ਤੁਰਿਆ ਫਿਰਦਾ ਰਹਿੰਦਾ ਹੈ ਕਿ ਅਸੀਂ ਸਭ ਤੋਂ ਵਧੀਆ ਸਾਨੂੰ ਰੇਟ ਕਿੱਥੋਂ ਮਿਲੇ, ਅਸੀਂ ਸ਼ਾਪਿੰਗ ਕਿੱਥੋਂ ਕਰੀਏ। ਸੋ ਤੁਸੀਂ ਜਦੋਂ ਬੈਂਕਸ ਨਾਲ ਡੀਲ ਕਰਦੇ ਆ, ਤੁਸੀਂ ਸਾਡੇ ਵਾਸਤੇ ਕੋਈ ਨੈਗੋਸ਼ੀਏਸ਼ਨ ਕਰਦੇ ਆ? ਬਿਕਾਜ਼ ਆਬਵੀਅਸਲੀ ਵੀ ਕੈਨਟ ਬੀ देयर ਟੂ ਡੂ ਇਟ, ਸੋ ਡੂ ਯੂ ਡੂ ਇਟ? ਯੈਸ ਵੀ ਡੂ, ਐਂਡ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈਗੀ, ਕਿਉਂਕਿ ਸਾਡੇ ਕੋਲ ਲੈਂਡਰਸ ਜ਼ਿਆਦਾ ਨੇ, ਸੋ ਅਸੀਂ ਇੱਕ ਲੈਂਡਰ ਕੋਲ ਸਟਕ ਨਹੀਂ ਹੈਗੇ। ਸੋ ਜੇ ਇੱਕ ਲੈਂਡਰ ਸਾਨੂੰ ਬੈਟਰ ਇੰਟਰਸਟ ਰੇਟ ਨਹੀਂ ਦੇ ਰਿਹਾ, ਅਸੀਂ ਉਹੀ ਹਰ ਲੈਂਡਰ ਕੋਲ ਜਾਣ ਲੱਗੇ ਅਸੀਂ ਕ੍ਰੈਡਿਟ ਬਿਊਰੋ ਪੁੱਲ ਨਹੀਂ ਕਰਨਾ, ਅਸੀਂ ਕ੍ਰੈਡਿਟ ਬਿਊਰੋ ਉਹੀ ਪੁੱਲ ਕਰਨਾ, ਪਰ ਉਹ ਸਾਡਾ ਡਿਫਰੈਂਟ ਲੈਂਡਰਸ ਨਾਲ ਚੱਲ ਜਾਂਦਾ ਆ। ਸੋ ਜੇ ਲੈਟਸ ਸੇ ਅਸੀਂ ਬਲੂ ਬੈਂਕ ਕੋਲ ਗਏ ਕਿਸੇ ਕੋਲ, ਐਂਡ ਬਲੂ ਬੈਂਕ ਕਹਿੰਦੀ ਅਸੀਂ ਤੁਹਾਨੂੰ ਵਟਐਵਰ ਪਰਸੈਂਟੇਜ ਇੰਟਰਸਟ ਹੀ ਦੇਣੀ ਹੈ, ਸਾਨੂੰ ਉਹ ਇੰਟਰਸਟ ਰੇਟ ਪਸੰਦ ਨਹੀਂ, ਅਸੀਂ ਉਹੀ ਫਾਈਲ ਚੱਕ ਕੇ ਤੁਹਾਡੀ ਗ੍ਰੀਨ ਬੈਂਕ ਕੋਲ ਲੈ ਜਾਵਾਂਗੇ, ਉੱਥੇ ਦੇਖਾਂਗੇ ਜੇ ਰੇਟ ਹੈਗਾ ਕਿ ਨਹੀਂ। ਉਸ ਤੋਂ ਇਲਾਵਾ ਸਾਡੇ ਕੋਲ ਕ੍ਰੈਡਿਟ ਯੂਨੀਅਨਸ, ਮੋਨੋਲਾਈਨ ਲੈਂਡਰਸ, ਆਪਸ਼ਨਸ ਬਹੁਤ ਸਾਰੀਆਂ ਹੁੰਦੀਆਂ ਨੇ। ਸੋ ਹਾਂ, ਜੇ ਤੁਸੀਂ ਨੈਗੋਸ਼ੀਏਸ਼ਨ ਕਰਨੀ ਹੈ, ਇਟਸ ਵਨ ਆਫ ਦ ਇੰਪੋਰਟੈਂਟ ਥਿੰਗਸ। Mortgage brokers are the way to go, and with mortgage brokers sirf rates the negotiation nahi, product is very important. ਤੁਸੀਂ ਸਰਪ੍ਰਾਈਜ਼ਡ ਰਹਿ ਜਾਓਗੇ ਕਿ ਕਿੰਨੇ ਓਲੇ
ਰਹਿ ਜਾਂਦੇ ਨੇ ਕਲਾਇੰਟਸ ਤੋਂ, ਜਿਹੜੇ ਉਹਨਾਂ ਨੂੰ ਬਾਅਦ ਚ ਪਤਾ ਲੱਗਦੇ ਨੇ, ਕਿਉਂਕਿ ਉਹਨਾਂ ਨੂੰ ਉਸ ਵੇਲੇ ਸਿਰਫ ਡਾਕੂਮੈਂਟ ਸਾਈਨ ਕਰਕੇ ਇੰਟਰਸਟ ਰੇਟ ਲੋਐਸਟ ਲੈਣ ਦੀ ਕਾਹਲੀ ਹੁੰਦੀ ਹੈ। ਫਿਰ ਅਸੀਂ ਰੀਡ ਕਰਦੇ ਹਾਂ। ਹਾਂਜੀ ਹਾਂਜੀ। ਸੋ ਜਿੰਨੀ ਵਾਰੀ ਹੁਣ ਕ੍ਰੈਡਿਟ ਪੁੱਲ ਹੁੰਦਾ ਆ, ਜੇ ਅਸੀਂ ਸ਼ਾਪ ਅਰਾਊਂਡ ਕਰਦੇ ਹਾਂ, ਹੁਣ ਤੁਸੀਂ ਕਹਿੰਦੇ ਆ ਵੀ ਯੂ ਆਰ ਏਬਲ ਟੂ ਡੂ ਦੈਟ ਵਿਦ ਆਲ ਥੀਸ, ਜੇ ਅਸੀਂ ਤੁਹਾਡੇ ਕੋਲ ਆਏ, ਫਿਰ ਅਸੀਂ ਵੱਖਰੇ ਬੈਂਕ ਕੋਲ ਗਏ, ਫਿਰ ਅਸੀਂ ਹੋਰ ਮੌਰਗੇਜ ਬ੍ਰੇਕਰ ਕੋਲ ਗਏ, ਜੋ ਜਿੰਨੀ ਵਾਰੀ ਸਾਡਾ ਕ੍ਰੈਡਿਟ ਪੁੱਲ ਹੁੰਦਾ ਆ ਤੇ ਉਨੀ ਵਾਰੀ ਇਫੈਕਟ ਵੀ ਹੁੰਦਾ ਹੈ। Very good question, Sukhi, and ਇਹਦਾ ਮੇਰੇ ਕੋਲ ਨਾ ਲਾਈਵ ਐਗਜ਼ਾਮਪਲ ਆ। ਸੋ ਸ਼ੋਰਟ ਆਨਸਰ ਇਜ਼ ਇਹਦਾ ਫਰਕ ਨਹੀਂ ਪੈਂਦਾ, as long as ਕਿ ਤੁਸੀਂ ਸਾਰੇ ਕ੍ਰੈਡਿਟ ਪੁਲਸ ਜਿਹੜੇ ਨੇ ਉਹ ਸਰਟਨ ਨੰਬਰ ਆਫ ਡੇਜ਼ ਵਿੱਚ ਹੋਏ ਹੋਣ ਔਰ ਸਿਰਫ ਮੋਰਗੇਜ ਤੋਂ ਰਿਲੇਟਡ ਹੋਣ। ਸੋ ਲੈਟਸ ਸੇ ਤੁਸੀਂ 1 ਮਹੀਨੇ ਦੇ ਵਿੱਚ 4 ਕ੍ਰੈਡਿਟ ਚੈੱਕਸ ਕਰਾਏ, ਪਰ ਉਹ ਚਾਰੇ ਕ੍ਰੈਡਿਟ ਚੈੱਕ ਸਾਡੇ ਮੋਰਗੇਜਸ ਤੋਂ ਰਿਲੇਟਡ ਨੇ, ਫਿਰ ਉਹਦਾ ਤੁਹਾਡੇ ਕ੍ਰੈਡਿਟ ਸਕੋਰ ਤੇ ਫਰਕ ਨਹੀਂ ਪੈਂਦਾ। ਪਰ ਜੇ ਉਸੇ ਮਹੀਨੇ ਦੇ ਵਿੱਚ ਤੁਸੀਂ ਕਾਰ ਸ਼ਾਪਿੰਗ ਲਈ ਵੀ ਗਏ ਆ, ਤੁਸੀਂ ਫਰਨੀਚਰ ਸ਼ਾਪਿੰਗ ਲਈ ਵੀ ਗਏ ਆ, ਉਹਦੇ ਨਾਲ ਤੁਹਾਡਾ ਕ੍ਰੈਡਿਟ ਜਿਹੜਾ ਹੈ ਐਬਸੋਲੂਟਲੀ ਟੈਂਕ ਹੋ ਜਾਣਾ। ਠੀਕ ਹੈ। ਐਂਡ ਹੈਵਿੰਗ ਸੈਡ ਦੈਟ ਮੇਰੇ ਇੱਕ ਕਲਾਇੰਟ ਦਾ ਇਸ਼ੂ ਹੋਇਆ ਸੀਗਾ, ਐਂਡ ਉਹਨਾਂ ਨੇ ਕ੍ਰੈਡਿਟ ਮੋਰਗੇਜ ਵਾਸਤੇ ਹੀ ਚੈੱਕ ਕਰਾਇਆ ਸੀ, ਪਰ ਉਹਨਾਂ ਦਾ ਕ੍ਰੈਡਿਟ ਸਕੋਰ ਥੱਲੇ ਆ ਗਿਆ ਸੀ, ਕਿਉਂਕਿ ਮੈਨੂੰ ਪਤਾ ਸੀ, ਆਈ ਐਮ ਪ੍ਰੀਟੀ ਸ਼ੋਰ ਵਿਊਅਰਸ ਕਿਸੇ ਨਾ ਕਿਸੇ ਨੂੰ ਇਹ ਕੁਐਸਚਨ ਹੋਊਗਾ ਕਿ ਵੀ ਮੈਂ ਤਾਂ ਮੋਰਗੇਜ ਨਹੀਂ ਕਰਾਇਆ ਸੀ, ਫਿਰ ਮੇਰਾ ਕ੍ਰੈਡਿਟ ਸਕੋਰ ਕਿਉਂ ਥੱਲੇ ਚਲਾ ਗਿਆ, ਹੈ ਨਾ। ਲੈਟ ਮੀ ਅਟੈਂਡ ਦੈਟ। ਜਦੋਂ ਅਸੀਂ ਕ੍ਰੈਡਿਟ ਚੈੱਕ ਕਰਾਉਂਦੇ ਹਾਂ, ਸਮਟਾਈਮਸ ਜਿਹੜੇ ਸਾਡੀਆਂ ਕ੍ਰੈਡਿਟ ਏਜੰਸੀਜ਼ ਨੇ ਉਹ ਵੀ ਸਕਰੂ ਅਪ ਕਰ ਜਾਂਦੀਆਂ ਨੇ। ਸੋ ਲੈਟਸ ਸੇ ਤੁਸੀਂ ਕਿਸੇ ਬੈਂਕ ਕੋਲ ਗਏ, ਉਸ ਤੋਂ ਬਾਅਦ ਤੁਸੀਂ ਮੋਰਗੇਜ ਬ੍ਰੋਕਰ ਕੋਲ ਗਏ, ਫਿਰ ਕਿਸੇ ਤੀਜੇ ਬੈਂਕ ਕੋਲ ਗਏ, ਸਮਟਾਈਮਸ ਉਹ ਪਿਕ ਨਹੀਂ ਕਰ ਪਾਉਂਦੇ ਕਿ ਇਹ ਮੋਰਗੇਜ ਲਈ ਇਨਕੁਆਇਰੀ ਹੋਈ ਸੀ। ਸੋ ਉਹਦੇ ਨਾਲ ਤੁਹਾਡੇ ਕ੍ਰੈਡਿਟ ਤੇ ਫਰਕ ਪੈ ਜਾਂਦਾ ਹੈ। So you have to be careful who's pulling your credit. Yes, and ਉਸ ਕੇਸ ਵਿੱਚ ਤੁਹਾਨੂੰ ਫਿਰ ਇੱਕ ਡਿਸਪਿਊਟ ਪ੍ਰੋਸੈਸ ਹੈ, ਉਹਦੇ ਵਿੱਚੋਂ ਲੰਘਣਾ ਪੈਣਾ, ਐਂਡ ਇਟਸ ਟਾਈਮ ਕੰਜ਼ਿਊਮਿੰਗ। ਇਟਸ ਵੈਰੀ ਟਾਈਮ ਕੰਜ਼ਿਊਮਿੰਗ। ਮੈਂ ਹੀ ਐਡਵਾਈਸ ਕਰੂੰਗੀ ਕਿ ਰਿਸਕ ਨਾ ਲਿਆ ਜਾਵੇ। ਮੈਂ ਕਹਿੰਦੀ ਸੀ ਕ੍ਰੈਡਿਟ ਦੇ ਨਾਂ ਤੇ ਦਿਲ ਧੜਕਣ ਲੱਗ ਹੀ ਜਾਂਦਾ ਆ, ਜਿੱਦਾਂ ਮਰਜ਼ੀ ਹੋਵੇ। ਐਗਜ਼ੈਕਟਲੀ ਉਹ ਟੀਕਾ ਆ ਵੀ, ਉਹ ਤਾਂ ਸਾਰਿਆਂ ਨੂੰ ਥੋੜਾ ਥੋੜਾ ਡਰ ਲੱਗਦਾ ਹੀ ਹੈ। ਡੈਫੀਨਿਟਲੀ। ਨੀਨਾ, ਆਪਾਂ ਥੋੜਾ ਜਿਹਾ ਜ਼ਿਕਰ ਕੀਤਾ ਸੀਗਾ ਡਾਊਨ ਪੇਮੈਂਟ ਦਾ। ਸੋ ਮਿਨੀਮਮ ਡਾਊਨ ਪੇਮੈਂਟ ਕੀ ਹੁੰਦੀ ਹੈ ਤੇ ਅਸੀਂ ਉਸ ਤੋਂ ਵੱਧ ਵੀ ਕਰ ਸਕਦੇ ਹਾਂ? ਹਾਂਜੀ। ਸੋ ਡਾਊਨ ਪੇਮੈਂਟ ਦੀ ਰੈਗੂਲੇਸ਼ਨ ਸ਼ੁਰੂ ਤੋਂ ਮਿਨੀਮਮ ਡਾਊਨ ਪੇਮੈਂਟ 5% ਹੁੰਦੀ ਸੀ, ਪਰ ਜਦੋਂ ਇਹ ਸਟ੍ਰੈਸ ਟੈਸਟ ਆਇਆ ਉਸ ਤੋਂ ਬਾਅਦ ਉਹਨਾਂ ਨੇ ਡਾਊਨ ਪੇਮੈਂਟ ਦੀਆਂ ਰੈਗੂਲੇਸ਼ਨਸ ਚੇਂਜ ਕਰ ਦਿੱਤੀਆਂ। ਹੁਣ ਡਾਊਨ ਪੇਮੈਂਟ ਜੇ ਤਾਂ ਤੁਸੀਂ 5 ਲੱਖ ਤੱਕ ਦੀ ਪ੍ਰਾਪਰਟੀ ਲੈਂਦੇ ਹੋ ਤਾਂ 5% ਹੈ, ਪਰ ਜੇ ਤੁਸੀਂ 5 ਲੱਖ ਤੋਂ ਉੱਪਰ ਦੀ ਪ੍ਰਾਪਰਟੀ ਲੈਂਦੇ ਹੋ 1 ਮਿਲੀਅਨ ਤੱਕ ਦੀ, ਤਾਂ ਇਹ 5 ਲੱਖ ਤੋਂ 1 ਮਿਲੀਅਨ ਤੱਕ ਦਾ 10% ਹੈ। ਐਨੀਥਿੰਗ ਓਵਰ ਮਿਲੀਅਨ ਇਜ਼ ਐਟ ਲੀਸਟ ਮਿਨੀਮਮ 20%। ਠੀਕ ਹੈ। ਹੈਵਿੰਗ ਸੈਡ ਦੈਟ ਤੁਸੀਂ 5 ਲੱਖ ਦੀ ਪ੍ਰਾਪਰਟੀ ਤੇ 20% ਵੀ ਡਾਊਨ ਦੇ ਸਕਦੇ ਹੋ, ਡਿਪੈਂਡਿੰਗ ਔਨ ਕਿ ਜੇ ਤੁਹਾਡੀ ਇਨਕਮ ਡੈਟ ਸਰਵਿਸ ਕਰ ਜਾਂਦੀ ਹੈ ਤੇ ਤੁਹਾਨੂੰ ਜ਼ਰੂਰਤ ਨਹੀਂ ਹੈ, ਮਿਨੀਮਮ 5% ਹੈ, ਤੁਸੀਂ 10% ਵੀ ਦੇ ਸਕਦੇ ਹੋ, ਤੁਸੀਂ 15% ਵੀ ਦੇ ਸਕਦੇ ਹੋ, ਤੁਸੀਂ 20% ਵੀ ਦੇ ਸਕਦੇ ਹੋ, ਪਰ ਇਟ ਡਿਪੈਂਡਸ ਕਿ ਜ਼ਰੂਰਤ ਹੈ ਕਿ ਨਹੀਂ ਹੈ। ਜਦੋਂ ਰੀਫਾਈਨੈਂਸਿੰਗ ਦੀ ਗੱਲ ਹੁੰਦੀ ਆ, ਤੁਸੀਂ ਮੋਰਗੇਜ ਲੈ ਕੇ ਦਿੰਦੇ ਆ ਤੇ ਫਿਰ ਮੁੜ ਕੇ ਜਿੱਥੋਂ ਅਸੀਂ ਮੋਰਗੇਜ ਲੈਂਦੇ ਆ ਉਸ ਬੈਂਕ ਨੂੰ ਡੂ ਵੀ ਹੈਵ ਟੂ ਗੋ ਬੈਕ ਟੂ them to renew it, or you gonna do it? ਇਹ ਕਿੱਦਾਂ ਤੱਕ ਤੁਸੀਂ ਲਾਈਫ ਲੌਂਗ ਸਾਡੇ ਨਾਲ ਜੁੜੇ ਆ ਜਾਂ ਸਾਨੂੰ ਫਿਰ ਆਪ ਇਹ ਕੰਮ ਕਰਨਾ ਪੈਣਾ ਬਾਅਦ ਚੋਂ? ਨਹੀਂ, ਮੋਰਗੇਜ ਬ੍ਰੋਕਰ, once you hire a mortgage broker, ਅਸੀਂ ਐਜ਼ ਅ ਮੋਰਗੇਜ ਬ੍ਰੋਕਰ ਆਪਣੇ ਕਲਾਇੰਟਸ ਨੂੰ ਨੈਕਸਟ 20-30 years ਦੀ ਸਰਵਿਸ ਪ੍ਰੋਪਰ ਹੁੰਦੀ ਹੈ। ਸੋ ਲੈਟਸ ਸੇ 5 ਸਾਲ ਬਾਅਦ ਰਿਨਿਊਅਲ ਦਾ ਟਾਈਮ ਆ ਗਿਆ, ਹੈ ਨਾ। ਨਾਓ ਰਿਨਿਊਅਲ ਐਂਡ ਰੀਫਾਈਨੈਂਸ ਦੋ ਅਲੱਗ-ਅਲੱਗ ਚੀਜ਼ਾਂ ਨੇ। ਜੇ ਰੀਫਾਈਨੈਂਸ ਦੀ ਵੀ ਵਾਰੀ ਆਈ ਹੈ, ਅਸੀਂ ਤੁਹਾਨੂੰ ਬੈਂਕ ਕੋਲ ਡਾਇਰੈਕਟ ਜਾਣ ਦੀ ਲੋੜ ਨਹੀਂ ਹੈ, ਅਸੀਂ ਤੁਹਾਨੂੰ ਹੈਲਪ ਕਰ ਸਕਦੇ। ਜੇ ਤੁਸੀਂ ਬੈਂਕ ਤੋਂ ਮੋਰਗੇਜ ਲਈ ਵੀ ਹੋਈ ਹੈ ਤਾਂ ਵੀ ਤੁਸੀਂ ਮੋਰਗੇਜ ਬ੍ਰੋਕਰ ਕੋਲ ਜਾ ਸਕਦੇ ਆ, ਐਂਡ ਹੋ ਸਕਦਾ ਅਸੀਂ ਤੁਹਾਨੂੰ ਸੇਮ ਬੈਂਕ ਕੋਲ ਹੀ ਲੈ ਜਾਈਏ, ਪਰ ਸਮਟਾਈਮਸ ਇੱਦਾਂ ਹੁੰਦਾ ਕਿ ਉਹ ਸੇਮ ਬੈਂਕ ਤੁਹਾਨੂੰ ਬੈਟਰ ਆਫਰ ਨਹੀਂ ਦੇ ਰਹੀ ਹੁੰਦੀ, ਰਾਈਟ। ਸੋ ਤੁਹਾਨੂੰ ਨਹੀਂ ਪਤਾ ਲੱਗਣਾ ਐਜ਼ ਅ ਕੰਜ਼ਿਊਮਰ, ਪਰ ਸਾਨੂੰ ਐਜ਼ ਅ ਮੋਰਗੇਜ ਬ੍ਰੋਕਰ ਵੀ ਡੀਲ ਵਿਦ ਇਟ ਡੇ ਇਨ ਡੇ ਆਊਟ, ਸਾਨੂੰ ਜ਼ਿਆਦਾ ਪਤਾ ਹੁੰਦਾ ਆ। ਸੋ ਯੈਸ, ਆਫਟਰ 5 years ਐਜ਼ ਅ ਮੋਰਗੇਜ ਬ੍ਰੋਕਰ ਅਸੀਂ ਤੁਹਾਡੀ ਰਿਨਿਊਅਲ 'ਚ ਵੀ ਕਲਾਇੰਟਸ ਦੀ ਹੈਲਪ ਕਰ ਸਕਦੇ ਹਾਂ ਐਂਡ ਰੀਫਾਈਨੈਂਸ 'ਚ ਵੀ ਹੈਲਪ ਕਰ ਸਕਦੇ ਹਾਂ। ਸੋ ਜੇ ਕਿਸੇ ਕੋਲ ਇੱਕ ਲਾਈਨ ਆਫ ਕ੍ਰੈਡਿਟ ਵੀ ਹੋਵੇ, ਮੋਰਗੇਜ ਨਾ ਹੋਵੇ ਪਰ ਲਾਈਨ ਆਫ ਕ੍ਰੈਡਿਟ ਹੋਵੇ, ਜਾਂ ਮੋਰਗੇਜ ਐਂਡ ਲਾਈਨ ਆਫ ਕ੍ਰੈਡਿਟ ਹੋਵੇ, ਉਹ ਕੀ ਤੁਸੀਂ ਬੰਡਲ ਕਰਕੇ ਇੱਕ ਥਾਂ ਉਹ ਪੇਮੈਂਟ ਬਣਾ ਸਕਦੇ ਹੋ? ਡੈਟ ਕੰਸੋਲੀਡੇਸ਼ਨ, ਰਾਈਟ, ਕਿ ਜੇ ਲਾਈਨ ਆਫ ਕ੍ਰੈਡਿਟ ਅਨਸਿਕਿਉਰਡ ਹੋਵੇ। ਹਾਂਜੀ, ਐਬਸੋਲੂਟਲੀ। ਸੋ ਲੈਟਸ ਸੇ ਤੁਸੀਂ ਘਰ ਲਿਆ, ਜਦੋਂ ਤੁਸੀਂ ਘਰ ਲਿਆ 5 ਲੱਖ ਦਾ ਸੀਗਾ, ਅੱਜ ਤੋਂ 4 ਸਾਲ ਬਾਅਦ ਖਰਚੇ ਵੱਧ ਗਏ, ਘਰ ਦੇ ਕਰਕੇ ਬਜਟਿੰਗ ਪ੍ਰੋਪਰ ਨਹੀਂ ਹੋਈ, ਔਰ ਤੁਹਾਡੀ 30,000 ਦੀ ਲਾਈਨ ਆਫ ਕ੍ਰੈਡਿਟ ਹੈ, ਉਹ ਘਰ ਜਿਹੜਾ ਤੁਹਾਡਾ 7 ਲੱਖ ਦਾ ਹੋ ਗਿਆ। ਐਜ਼ ਲੌਂਗ ਐਜ਼ ਤੁਹਾਡੇ ਘਰ ਦੇ ਵਿੱਚ ਐਕੁਇਟੀ ਹੈਗੀ ਹੈ, ਅਸੀਂ ਉਹਨੂੰ ਕੰਸੋਲੀਡੇਟ ਕਰਕੇ ਘਰ ਦੀ ਮੋਰਗੇਜ ਵਧਾ ਕੇ, ਕਿਉਂਕਿ ਮੋਰਗੇਜ ਦੇ ਇੰਟਰਸਟ ਰੇਟਸ ਕਾਫੀ ਲੋਅਰ ਨੇ, ਸੋ ਅਸੀਂ ਕੀ ਕਰ ਸਕਦੇ ਹਾਂ, ਉਹੀ ਲਾਈਨ ਆਫ ਕ੍ਰੈਡਿਟ ਘਰ ਦੀ ਮੋਰਗੇਜ ਵਿੱਚ ਮਰਜ ਕਰ ਸਕਦੇ ਹਾਂ। ਵਾਓ, ਸੋ ਇਹ ਤਰੀਕੇ ਹੈਗੇ ਆ, and you guys are able to do it. Absolutely. So at the end, let's talk about interest. ਅੱਜ ਕੱਲ੍ਹ ਦੇ ਇੰਟਰਸਟ ਰੇਟਸ ਕੀ ਆ? ਅੱਜ ਕੱਲ੍ਹ ਦੇ ਇੰਟਰਸਟ ਰੇਟ ਐਜ਼ ਆਫ ਟੁਡੇ, ਸੋ ਇੰਟਰਸਟ ਰੇਟਸ ਹੈਵ ਗੋਨ ਅਪ। ਜਿੱਦਾਂ ਆਪਾਂ
no, I didn't want to hear that. I know ਅਸੀਂ ਸਾਰੇ ਵਿਗੜ ਚੁੱਕੇ ਹਾਂ ਹਾਂਜੀ, ਅਸੀਂ ਬਿਲਕੁਲ, ਐਕਸਪੈਕਟ ਕਰਦੇ ਹਾਂ ਬਿਲਕੁਲ। ਉਹੀ HSBC ਵਾਲਾ 1.99 5 year fix ਸਾਨੂੰ ਜੀ, ਮਿਲ ਜੀ, ਜਾਵੇ ਜਾਂ ਬਿਲਕੁਲ। 1.29 ਪਰ ਨਹੀਂ ਕਿਉਂਕਿ ਹੁਣ ਵੈਕਸੀਨ ਆ ਗਈ ਹੈ Yeah. ਹੁਣ ਕੋਵਿਡ ਹੁਣ ਇਕਨੋਮੀ ਥੋੜੀ ਖੁੱਲਣ ਲੱਗ ਪਈ ਹੈ ਥੋੜੇ ਰਿਲੈਕਸ ਹੋ ਗਏ ਨੇ ਰੂਲਸ ਉਹਦੇ ਕਰਕੇ ਬੌਂਡ ਯੀਲਡਸ ਵੱਧ ਗਈਆਂ ਸਾਡੀਆਂ ਬੌਂਡ ਯੀਲਡਸ ਵਧਣ ਨਾਲ ਸਾਡੇ ਮੋਰਗੇਜ ਦੇ ਇੰਟਰਸਟ ਰੇਟਸ ਵੱਧ ਚੁੱਕੇ ਨੇ ਜੀ। ਸੋ ਹੁਣ ਜੇ ਤੁਸੀਂ 5 year fix ਦੀ ਗੱਲ ਕਰੋ ਯੂ ਆਰ ਟਾਕਿੰਗ ਅਬਾਊਟ around 2%, a little bit higher than 2% on a 5 year fixed. Variable is different, but 5 year fixed is a little higher. But je main numbers te focus nahi karna chahndi kyunki har lender da rate different hai. But in general, rates have gone up. And ਇੱਕ ਵਾਰੀ ਜਦੋਂ ਇਹ ਟ੍ਰੀਟਮੈਂਟ ਸ਼ੁਰੂ ਹੋ ਗਏ ਕੰਟਰੀ ਖੁੱਲ ਗਈ ਔਰ ਅਸੀਂ ਟਰੈਵਲ ਕਰਨਾ ਸ਼ੁਰੂ ਕਰ ਦਿੱਤਾ ਇਹ ਰੇਟਸ ਡੈਫੀਨਿਟਲੀ ਹੋਰ ਉੱਪਰ ਜਾਣੇ ਨੇ ਸੋ ਜੇ ਕਿਸੇ ਨੇ ਰੀਨਿਊਅਲ ਦਾ ਟਾਈਮ ਆ ਰਿਹਾ ਜਾਂ ਰੀਫਾਈਨੈਂਸ ਕਰਾਉਣੀ ਹੈ ਨਾਓ ਇਜ਼ ਦ ਟਾਈਮ ਸੋ ਜਿਹੜੇ ਹਾਲੇ ਵੀ ਸਾਡੇ ਦਰਸ਼ਕ ਆ ਜਿਹੜੇ ਆਬਵੀਅਸਲੀ ਪ੍ਰਾਈਸਿਸ ਦੇਖ ਕੇ ਘਬਰਾਉਂਦੇ ਆ ਵੀ ਮਾਰਕੀਟ ਉੱਤੇ ਜਾਈ ਜਾਂਦੀ ਹੈ ਉੱਤੋਂ ਦੀ ਹੁਣ ਇੰਟਰਸਟ ਰੇਟ ਉੱਤੇ ਜਾਈ ਜਾਂਦੇ ਆ ਤੇ ਯੂ نو ਉਹ ਦੇਖਦੇ ਆਸ ਰੱਖਦੇ ਥੋੜੀ ਜਿਹੀ ਫਿਊਚਰ ਦੇ ਵਿੱਚ ਵੀ ਸ਼ਾਇਦ ਥੱਲੇ ਆ ਜਾਣਗੇ ਬਟ ਫਿਰ ਵੀ ਉਹ ਲੈਣਾ ਚਾਹੁੰਦੇ ਆ ਤੁਹਾਨੂੰ ਕੀ ਲੱਗਦਾ ਹੈ ਇਸ ਵੇਲੇ ਵੀ they should take the plunge and buy? Oh, good question, but very speculative. Yes. ਇਹ ਕ੍ਰਿਸਟਲ ਬਾਲ ਤਾਂ ਨਹੀਂ ਹੈ ਮੇਰੇ ਕੋਲ ਪਰ ਮੇਰੀ 7-8 ਸਾਲ ਦੇ ਐਕਸਪੀਰੀਅੰਸ 'ਚ ਮੈਂ ਤੁਹਾਨੂੰ ਇਹ ਕਹਿ ਸਕਦੀ ਹਾਂ ਜਦੋਂ 2016-17 'ਚ ਇੱਕਦਮ ਬੰਪ ਆਇਆ ਸੀ ਉਸ ਵੇਲੇ ਵੀ ਲੋਕੀ ਆਈ ਕਹਿੰਦੇ ਸੀ ਵੇਟ ਕਰ ਲਓ ਘਰਾਂ ਦੀਆਂ ਪ੍ਰਾਈਸਾਂ ਥੱਲੇ ਆਉਣਗੀਆਂ ਮੈਨੂੰ ਐਕਚੁਅਲੀ ਇਹ ਮਾਰਕੀਟ ਦੇਖਦੇ ਨੂੰ 2008 ਤੋਂ ਦੇਖ ਰਹੀ ਹਾਂ ਮੈਂ ਥੋੜਾ ਬਹੁਤ ਕੰਮ ਹੋ ਜਾਂਦੀ ਹੈ ਮਾਰਕੀਟ ਸਟੇਬਲਾਈਜ਼ ਹੋ ਜਾਂਦੀ ਹੈ ਪਰ ਜੇ ਤੁਸੀਂ ਕਹੋ ਕਿ ਇਸ ਤੋਂ ਬੈਟਰ ਪ੍ਰਾਈਸਸ ਘੱਟ ਹੋ ਜਾਣਗੀਆਂ ਉਹਦੇ ਚਾਂਸਸ ਬਹੁਤ ਘੱਟ ਹੁੰਦੇ ਆ ਸੋ ਇਫ ਯੂ ਨੋ ਕਿ ਤੁਹਾਡੀ ਇਨਕਮ ਚੇਂਜ ਹੋ ਜਾਏਗੀ ਅੱਗੇ ਜਾ ਕੇ ਜਾਂ ਤੁਹਾਡੀ ਡਾਊਨ ਪੇਮੈਂਟ ਵੱਧ ਜਾਏਗੀ ਵੇਟ ਕਰਨ ਦਾ ਸੈਂਸ ਬਣਦਾ ਆ ਠੀਕ ਹੈ ਪਰ ਹਰ ਕੇਸ 'ਚ ਵੇਟ ਕਰਨ ਦਾ ਵੀ ਸੈਂਸ ਨਹੀਂ ਬਣਦਾ ਕਿਉਂਕਿ ਫਿਰ ਯੂ ਡੋਨਟ ਵਾਂਟ ਟੂ ਮਿਸ ਦ ਬੋਟ ਰਾਈਟ ਸੋ ਕਿਸੇ ਕੇਸ ਵਿੱਚ ਜੰਪ ਕਰਨਾ ਔਰ ਰਿਸਕ ਲੈਣਾ ਇਜ਼ ਅ ਬੈਟਰ option than sitting on the sidelines and waiting. Definitely. ਹਾਂਜੀ So ਇੱਕ experienced mortgage broker ਹੋਣ ਦੇ ਨਾਤੇ ਜੇ ਕੋਈ you know ਇੱਥੇ ਨਹੀਂ if they're not in BC say they're in Toronto ਜਾਂ ਹੋਰ part of Canada ਕੀ ਚੀਜ਼ਾਂ ਆ ਜਿਹੜੇ ਤੁਹਾਨੂੰ ਪਹਿਲਾਂ ਆਪਣੇ mortgage broker ਨਾਲ ਡਿਸਕਸ ਕਰਨੀਆਂ ਚਾਹੀਦੀਆਂ before you hire them to work for you? Oh, good question. ਸਭ ਤੋਂ ਪਹਿਲੇ ਕੁਛ ਵੀ ਇੱਕ ਮੋਰਗੇਜ ਬ੍ਰੋਕਰ ਤੋਂ ਹਾਈਡ ਨਾ ਕੀਤਾ ਜਾਵੇ ਸਭ ਤੋਂ ਵੱਡੀ ਗੱਲ ਕਿਉਂਕਿ ਆਫਟਰ ਪੁਟਿੰਗ ਟਾਈਮ ਐਂਡ ਐਨਰਜੀ ਜਦੋਂ ਤੁਸੀਂ ਆਫਰ ਐਕਸੈਪਟ ਹੋ ਜਾਂਦਾ ਜੋ ਉਸ ਵੇਲੇ ਕੋਈ ਸਕੈਲਟਨ ਲੈਂਡਰ ਕੱਢ ਲੈਂਦਾ ਹੈ ਜੀ ਫਿਰ ਤੁਸੀਂ ਬੈਕ ਪੈਡਲ ਕਰਦੇ ਹੋ ਫਿਰ ਲੈਂਡਰ ਤੁਹਾਡੀ ਹਰ ਚੀਜ਼ ਨੂੰ ਕੁਐਸਚਨ ਕਰਨਾ ਸ਼ੁਰੂ ਕਰ ਦਿੰਦਾ ਸੋ ਜਿੰਨਾ ਤੁਸੀਂ ਓਪਨ ਅਪ ਹੋਵੋਗੇ ਆਪਣੇ ਮੋਰਗੇਜ ਬ੍ਰੋਕਰ ਨਾਲ ਉਨਾ ਹੀ ਤੁਹਾਡਾ ਮੋਰਗੇਜ ਬ੍ਰੋਕਰ ਜਿਹੜਾ ਹੈ ਉਹ ਤੁਹਾਨੂੰ ਬੈਟਰ ਸਰਵਿਸ ਪ੍ਰੋਵਾਈਡ ਕਰ ਸਕਦਾ ਹੈ ਸੋ ਜੇ ਕ੍ਰੈਡਿਟ ਤੋਂ ਰਿਲੇਟਡ ਕੋਈ ਚੀਜ਼ ਹੈ ਉਹ ਤੁਸੀਂ ਪਲੀਜ਼ ਆਪਣੇ ਮੋਰਗੇਜ ਬ੍ਰੋਕਰ ਨਾਲ ਸ਼ੇਅਰ ਜ਼ਰੂਰ ਕਰੋ ਜੇ ਤੁਸੀਂ ਪਾਸਟ 'ਚ ਕੋਈ ਕੰਜ਼ਿਊਮਰ ਪ੍ਰਪੋਜ਼ਲ ਕੀਤਾ ਉਹ ਤੁਸੀਂ ਪਲੀਜ਼ ਜ਼ਰੂਰ ਡਿਸਕਸ ਜੇ ਤੁਹਾਡੀ ਕਿਤੇ ਹੋਰ ਕੋਈ ਪ੍ਰਾਪਰਟੀ ਹੈ ਪਲੀਜ਼ ਆਪਣੇ ਮੋਰਗੇਜ ਬ੍ਰੋਕਰ ਨੂੰ ਜ਼ਰੂਰ ਦੱਸੋ ਹਾਈਡ ਨਹੀਂ ਕਰੋ ਜਿੰਨਾ ਓਪਨਲੀ ਤੁਸੀਂ ਆਪਣੇ ਮੋਰਗੇਜ ਬ੍ਰੋਕਰ ਨੂੰ ਦੱਸੋਗੇ ਉਨੀ ਜ਼ਿਆਦਾ ਮੋਰਗੇਜ ਬ੍ਰੋਕਰ ਤੁਹਾਨੂੰ ਸਪੋਰਟ ਕਰ ਸਕਦਾ ਹੈ ਜੇ ਤੁਸੀਂ ਪਾਸਟ ਵਿੱਚ ਕੋਈ ਮੋਰਗੇਜ ਤੁਹਾਡੀ ਇੱਦਾਂ ਹੋਈ ਹੈ ਬੈਂਕਰਪਸੀ 'ਚ ਗਏ ਹੋ ਜਾਂ ਫੋਰਕਲੋਜ਼ਰਸ 'ਚ ਗਏ ਹੋ ਪਲੀਜ਼ ਬੀ ਅਪਫਰੰਟ ਕਿਉਂਕਿ ਲੈਂਡਰ ਨੂੰ ਪਤਾ ਡਾਇਰੈਕਟ ਲੱਗੇ ਉਸ ਤੋਂ ਬੈਟਰ ਹੈ ਕਿ ਤੁਸੀਂ ਆਪਣੀ ਸਟੋਰੀ ਪਹਿਲਾਂ ਹੀ ਸ਼ੇਅਰ ਕਰ ਦਿਓ ਮੋਰਗੇਜ ਬ੍ਰੋਕਰ ਦੇ ਥਰੂ ਸੋ ਯੈਸ ਉਹ ਬੀਇੰਗ ਓਪਨ is very important. ਤੇ ਜਿਹੜੇ ਕਲਾਇੰਟਸ ਮੋਰਗੇਜ ਬ੍ਰੇਕਰ ਨੂੰ ਹਾਇਰ ਕਰਦੇ ਆ ਉਹਨਾਂ ਨੂੰ ਕੀ ਕੁਐਸਚਨਸ ਮੋਰਗੇਜ ਬ੍ਰੇਕਰ ਤੋਂ ਪੁੱਛਣੀਆਂ ਚਾਹੀਦੀਆਂ ਜਸਟ ਸੋ ਦੇ ਨੋ ਦੇ ਆਰ ਇਨ ਗੁੱਡ ਹੈਂਡਸ ਇੱਕ ਤਾਂ ਐਕਸਪੀਰੀਅੰਸ ਕਿੰਨਾ ਟਾਈਮ ਉਹਨਾਂ ਨੂੰ ਹੋ ਗਿਆ ਇਸ ਮਾਰਕੀਟ ਨਾਲ ਡੀਲ ਕਰਦਿਆਂ ਨੂੰ ਹਾਂਜੀ ਐਂਡ ਯੂ ਵਿਲ ਨਾਟ ਬਿਲੀਵ ਜਿਹੜਾ ਟਾਈਟਲ ਹੈ ਉਹ ਬਹੁਤ ਹੀ ਮਿਸਕਮਿਊਨੀਕੇਟਿੰਗ ਹੋ ਜਾਂਦਾ ਐਵਰੀਬਡੀ ਇਜ਼ ਅ ਮੋਰਗੇਜ ਬ੍ਰੋਕਰ ਰਾਈਟ ਜਿਹੜਾ ਨਵਾਂ ਮੋਰਗੇਜ ਬ੍ਰੋਕਰ ਆਉਂਦਾ ਉਹਨੂੰ ਅੱਜ ਕੱਲ੍ਹ ਮੈਂ ਦੇਖਦੀ ਹੁੰਦੀ ਉਹਨਾਂ ਨੂੰ ਸੀਨੀਅਰ ਵੀ ਲਗਾਉਣ ਦਾ ਬਹੁਤ ਸ਼ੌਕ ਹੋ ਗਿਆ ਸੀਨੀਅਰ ਮੋਰਗੇਜ ਬ੍ਰੋਕਰ ਪਰ ਸੀਰੀਅਸਲੀ ਐਟ ਦੀ ਐਂਡ ਆਫ ਦ ਡੇ ਤੁਹਾਡੇ ਲਈ ਮੈਟਰ ਇਹ ਕਰਦਾ ਕਿ ਮੋਰਗੇਜ ਬ੍ਰੋਕਰ ਕਿੰਨਾ ਐਕਸਪੀਰੀਅੰਸਡ ਆ ਐਂਡ ਸੈਕੰਡ ਇਜ਼ ਕਨੈਕਸ਼ਨਸ ਕਨੈਕਸ਼ਨਸ ਆਰ ਵੈਰੀ ਇੰਪੋਰਟੈਂਟ ਐਂਡ ਕਨੈਕਸ਼ਨਸ ਮੈਂ ਕਿਸੇ ਰੋਂਗ ਸੈਂਸ 'ਚ ਨਹੀਂ ਕਹਿ ਰਹੀ ਕਨੈਕਸ਼ਨਸ ਇਨ ਦ ਸੈਂਸ ਕਿ ਹਾਊ ਗੁੱਡ ਦੇਅਰ ਕਨੈਕਸ਼ਨਸ ਵਿਦ ਦੀ ਲੈਂਡਰਸ ਆਰ ਸੋ ਉਹਦੇ ਨਾਲ ਕੀ ਹੁੰਦਾ ਕਿ ਸਮਟਾਈਮਸ ਜੇ ਤੁਹਾਨੂੰ ਐਕਸੈਪਸ਼ਨਸ ਚਾਹੀਦੇ ਨੇ ਹੈ ਨਾ ਅਤੇ ਜੇ ਤੁਹਾਡਾ ਬ੍ਰੋਕਰ ਜਿਹੜਾ ਆ ਉਹ one of the top elite brokers ਚਾਹੁੰਦਾ ਹੈ ਜਾਂ has a good rapport with the lender then exceptions ਮਿਲਣੇ ਤੁਹਾਨੂੰ ਥੋੜ੍ਹੇ ਜਿਹੇ ਸੌਖੇ ਹੋ ਜਾਂਦੇ ਨੇ so experience is one thing I would say ਤੁਹਾਨੂੰ ਥੋੜ੍ਹਾ ਜਿਹਾ ਜੋ ਤੁਸੀਂ ਫੋਨ ਕਰਦੇ ਹੋ ਤੁਸੀਂ ਉਹਨਾਂ ਦਾ
ਕਿੰਨੀ ਓਪਨਲੀ ਤੁਸੀਂ ਆਪਣੇ ਮੋਰਗੇਜ ਬ੍ਰੋਕਰ ਨਾਲ ਕਮਿਊਨੀਕੇਟ ਕਰ ਸਕਦੇ ਹੋ, ਕਿੰਨੀ ਕੰਫਰਟੇਬਲੀ ਕਰ ਸਕਦੇ ਹੋ, ਉਹ ਵੀ ਬਹੁਤ ਜਿੱਥੇ ਤੁਹਾਨੂੰ ਜ਼ਰੂਰੀ ਹੈ। ਪ੍ਰੈਸ਼ਰ ਨਾ ਲੱਗੇ ਵੀ ਉਹ ਪ੍ਰੈਸ਼ਰ ਤੁਹਾਡੇ ਤੇ ਪਾਉਂਦੇ ਆ। ਹਾਂਜੀ, ਪ੍ਰੈਸ਼ਰ ਪਾਉਂਦੇ ਆ ਜਾਂ ਫਿਰ ਜੋ ਤੁਸੀਂ ਕੁਐਸਚਨ ਪੁੱਛਦੇ ਹੋ ਇਰੀਟੇਟ ਹੋ ਜਾਂਦੇ ਨੇ ਕਿ ਤੁਸੀਂ ਸਾਨੂੰ ਇੰਨੇ ਕੁਐਸਚਨ ਕਿਉਂ ਪੁੱਛ ਰਹੇ ਹੋ। ਸੋ ਪੇਸ਼ੈਂਸ ਲੈਵਲ ਵੀ ਇੱਕ ਬਹੁਤ ਵੱਡੀ ਚੀਜ਼ ਹੈ ਇਸ ਬਹੁਤ ਇੰਡਸਟਰੀ ਦੇ ਵੱਡੀ ਵਿੱਚ। ਚੀਜ਼ ਹੈ। ਫॉर mortgage brokers it's a big one and at the same time ਮੈਂ ਆਪਣੇ ਕਲਾਇੰਟਸ ਨੂੰ ਸਾਰਿਆਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ, ਸਾਨੂੰ ਕਲਾਇੰਟਸ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਇਹ ਹੁੰਦੀ ਮੋਰਗੇਜ ਬ੍ਰੋਕਰ ਫੋਨ ਨਹੀਂ ਚੱਕਦੇ, ਰਾਈਟ। ਪਰ ਮੈਂ ਹਮੇਸ਼ਾ ਆਪਣੇ ਕਲਾਇੰਟ ਨੂੰ ਇੱਕ ਗੱਲ ਕਹਿੰਦੀ ਹੁੰਦੀ ਹਾਂ ਕਿ ਜਦੋਂ ਐਜ਼ ਅ ਮੋਰਗੇਜ ਬ੍ਰੋਕਰ ਅਸੀਂ ਅਗਰ ਤੁਹਾਡੇ ਨਾਲ ਫੋਨ ਤੇ ਆ ਤੇ ਅਸੀਂ ਤੁਹਾਡੀ ਫਾਈਲ ਤੇ ਕੰਮ ਨਹੀਂ ਕਰ ਰਹੇ, ਤੁਹਾਡਾ ਅਪਰੂਵਲ ਜ਼ਿਆਦਾ ਮੈਟਰ ਕਰਦਾ ਆ ਬਿਫੋਰ ਅ ਮੋਰਗੇਜ ਬ੍ਰੋਕਰ ਅਟੈਂਡਸ ਯੋਰ ਕਾਲ। ਆਈ ਨੋ that's important for clients, but at the end of the day mortgage brokers have a very stressful day, so if they don't answer the phone does not mean they're not working on the file, right? So I think patience works both ways. So that relationship with your mortgage broker is very important. And ਭਾਵੇਂ ਕੋਈ ਵੀ ਹੋਵੇ, mortgage specialist ਹੋਵੇ, realtor ਹੋਵੇ, lawyer ਹੋਵੇ, ਕਿਸੇ ਵੀ professional ਨਾਲ ਕੰਫਰਟ ਲੈਵਲ ਹੋਣਾ ਚਾਹੀਦਾ। ਹਾਂਜੀ, ਕੰਫਰਟੇਬਲ ਲੈਵਲ ਜ਼ਰੂਰ ਹੋਣਾ ਚਾਹੀਦਾ। ਹਾਂਜੀ ਨੀਨਾ, ਤੁਸੀਂ ਕਾਫੀ ਸਾਨੂੰ ਇਨਫੋਰਮੇਸ਼ਨ ਅੱਜ ਦਿੱਤੀ ਆ ਐਂਡ ਇਟ ਵਾਸ ਵੈਰੀ ਥਰੋ। ਸੋ ਨਾ ਕਿ ਸਿਰਫ ਤੁਹਾਨੂੰ ਮੋਰਗੇजेस ਬਾਰੇ ਪਤਾ ਆ, ਜਿਹੜੀ ਫਾਈਨੈਂਸਿੰਗ, ਪਰ ਤੁਸੀਂ ਰੀਅਲ ਏਸਟੇਟ ਮਾਰਕੀਟ ਨਾਲ ਕਾਫੀ ਜੁੜੇ ਹੋਏ ਆ। ਸੋ ਆਈ ਫੀਲ ਕੰਫਰਟੇਬਲ ਟਾਕਿੰਗ ਟੂ ਯੂ ਅਬਾਊਟ ਇਟ। ਸੋ ਐਂਡ ਦੇ ਵਿੱਚ ਜਿੰਨੇ ਵੀ ਹਾਲੇ ਸਾਡੇ ਵੈਦਰ ਉਹ ਇਨਵੈਸਟਮੈਂਟ ਹੋਰ ਕਰਨਾ ਚਾਹੁੰਦੇ, ਜਿਹੜੇ ਆਲਰੇਡੀ ਹੋਮ ਓਨਰਸ ਹੈਗੇ ਆ ਜਾਂ ਜਿਹੜੇ ਪਹਿਲੀ ਵਾਰੀ ਇਸ ਮਾਰਕੀਟ ਦੇ ਵਿੱਚ ਪਲੰਜ ਲੈ ਰਹੇ ਆ, ਉਹਨਾਂ ਵਾਸਤੇ ਕੀ ਮੈਸੇਜ ਹੈ? ਉਹਨਾਂ ਲਈ ਮੈਸੇਜ ਇਹੀ ਹੈ ਕਿ ਤੁਸੀਂ ਜਿਹੜਾ ਵੀ ਡਿਸੀਜਨ ਲੈਣਾ ਸੋਚ ਸਮਝ ਕੇ ਪ੍ਰੋਪਰ ਸਲਾਹ ਨਾਲ ਚੱਲੋ। ਸੋ ਹਨੇਰੇ 'ਚ ਤੀਰ ਵੀ ਨਹੀਂ ਚਲਾਓ, ਪਰ ਡਰ ਕੇ ਸਾਈਡਲਾਈਨ ਤੇ ਵੀ ਨਾ ਬੈਠੋ। ਟਾਕ ਟੂ ਅ ਪ੍ਰੋਫੈਸ਼ਨਲ, ਪਲੀਜ਼ ਟਾਕ ਟੂ ਅ ਪ੍ਰੋਫੈਸ਼ਨਲ। ਆਪਣਾ ਸਰਕਮਸਟੈਂਸਸ ਨੂੰ, ਸਿਚੁਏਸ਼ਨਸ ਨੂੰ ਇਵੈਲੂਏਟ ਕਰਾਓ ਐਂਡ ਟੇਕ ਅ ਨੋਨ ਐਜੂਕੇਟਿਡ ਮੂਵ। Right, great. Yes. And ਜੇ ਕਿਸੇ ਨਾਲ ਤੁਹਾਨੂੰ ਸੰਪਰਕ ਕਰਨਾ ਹੋਵੇ, if they have more questions after the show, I know there's a lot of information overload, ਤੇ ਕਈ questions ਸਾਡੇ viewers ਦੇ minds ਦੇ ਵਿੱਚ ਹੋਣਗੀਆਂ, ਉਹ ਕਿਵੇਂ ਤੁਹਾਨੂੰ ਨਾਲ ਸੰਪਰਕ ਕਰ ਸਕਦੇ? Well, ਮੈਨੂੰ ਫੋਨ ਕਰ ਸਕਦੇ, ਮੇਰਾ ਨੰਬਰ ਹੈਗਾ 778-688-2374. I'm always available on the phone to answer any questions. Great, thank you so much, Nina. ਤੁਸੀਂ ਇਹਨਾਂ information ਸਾਨੂੰ ਦਿੱਤਾ about the market and financing. We hope to have you back soon and keep doing a great job. Thank you, Suki. Thank you. ਉਮੀਦ ਕਰਦੀ ਹਾਂ ਅੱਜ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ। ਕਾਫੀ ਇਨਫੋਰਮੇਸ਼ਨ ਸੀਗੀ। ਸੋ ਤੁਸੀਂ ਜੇ ਇਸ ਮਾਰਕੀਟ ਦੇ ਵਿੱਚ ਪੈਰ ਪਾਉਣਾ ਚਾਹੁੰਦੇ ਆ ਤੇ ਆਪਣੀ ਫਾਈਨੈਂਸਿਸ ਰੈਡੀ ਕਰੋ, ਡਾਕੂਮੈਂਟਸ ਰੈਡੀ ਕਰੋ, ਤੇ ਕੋਈ ਐਕਸਪੀਰੀਅੰਸ ਮੋਰਗੇਜ ਬ੍ਰੋਕਰ ਨਾਲ, ਖਾਸ ਕਰਕੇ ਵਿਦ ਨੀਨਾ, ਇਹਨਾਂ ਨਾਲ ਸੰਪਰਕ ਕਰੋ। ਕੱਲ੍ਹ ਨੂੰ ਤੁਹਾਡੇ ਵਾਸਤੇ ਇੱਕ ਨਵਾਂ ਸ਼ੋਅ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਕੱਲ੍ਹ ਨੂੰ ਤੁਹਾਡੀ ਆਪਣੀ ਸੁੱਖੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ, ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।